जी बिस्मिल्लाह रहमान रहीम। मित्रां दी मजमाणी खातर लहू दिले दा छाणी दा कढ़ कलेजा कीतम बैरे सोभी लायक नाहीं तेरे होर तौफीक नहीं कुछ मेरे पियो कटोरा पानी दा तू ही ताना तू ही बीना तू ही तान नताणी दा मित्रां दी मजमाणी खातर लहू दिले दा छाणी दा। पंजाब इंस्टीट्यूट आफ लैंगुएज आर्ट एंड कल्चर दे पिलाक लोक स्टूडियो चों तुहाडे नाल तुहाडा मित्र खाकान हैदर गाजी तुहानू जी आयां नूं आखदा है। और हर जुमेरात नूं साडी एक पंजाबी बैठक दी जिहड़ी एक बैठक है वह पिलाक लोक स्टूडियो च हुंदी है। कोई ना कोई परौणा साडे नाल हुंदा है। अज वी साडे नाल एक बहुत गुणवंती मेहमान ने माँ बोली दी कर लो सेवा ए जे सजणो मिठा पेवा ते मिठा मेवा लै के माँ बोली दी सेवाकार साडी बहुत ही चंगी ते सोहनी भैन तायरा मुनीर बसरा जिहड़ी बहुत ही खूबसूरत सोचां दी मालक ने बहुत खूबसूरत इन्हां दे ख्यालात ने जिहड़े कि इन्हां दी शायरी चों सानूं नज़र आउंदे ने। और इन्हां दी शायरी दीआं दो किताबां मेरे सामने पईआं ने आ वेख तमाशा दुनिया दा आ दिल बेली तायरा मुनीर बसरा। तायरा मुनीर बसरा जी असीं तुहानूं जी आइआं नूं आखने आ बहुत शुक्रिया तुसी आए साडे स्टूडियो तशरीफ लियाए हो। की हाल है तुहाडा? शुक्र अल्लाह दा मैं बहुत बहुत शुक्र गुजार हाँ तुहाडी कि तुसीं मैनूं इत्थे दावत दित्ती। नहीं नहीं सलामत रहो तुसी। ये जिहड़ा पिलाक लोक स्टूडियो है और पंजाबी बैठक है तुहाडे सारिआं लई मित्रां लई हैगी है कि उह आण इत्थे। असीं तो इन्हां सारे मित्रां दी मजवाणी लई बैठे हाँ कि अपना जिहड़ा उहनां दा काम है वह लोकां दे सामणे आवे लोक उहनां नूं सुणन। ते कदों तों तुसीं शायरी कर रहे हो? सर शायरी ने तो मैनू आप दसिया। अच्छा कि तुसी शायर बन गए। अच्छा वो इस तरह कि मैं जो किचन का हर बर्तन शायरी ना भर गया। अच्छा उत्थे बाल्टी च भी शायरी भरी है उत्थे देजके च भी शायरी है। अच्छा उत्थे जिन्ने बर्तन उन्हां च शायरी है मेरे तकिए थले शायरी है। हाँ। मेरे ऑफिस दे विच मेरे दराज शायरी दे भरे ने। अच्छा बच्चों दिया जड़िया कापियां अपने बच्चों कम कराती स उन्होंने गाए बगाए शेर सन तो मैं इंज लगा जिम्मे कुछ कोई जगह ही नहीं खाली रह गई। अच्छा नहीं तो शायरी करती? मैनू नहीं पता। भांडे ही भर दिते? भांडे ही भर दिते। अच्छा मैनू तो उदो पता लगा कि जो आप शायरी ने आख्या है कि मैनू तरतीब दियो मैनू सीधा पदरा मैनू सीधा पदरा दियो मैं तुसी तो शायर हो। अच्छा जिम्मेदारी काम हुंदा बड़ा ते उस जिम्मेदारी दे विच वी तुसी शायरी ते नाल घर दा चुल्हा चौंतरा वी सारा। सर सर मैनूं अक्सर लोकी आंदे ने कि टाइम जिन्ना लोगों नूं पता है ना शायरी का उन्हां नूं ये भी पता है कि टाइम की जरूरत ही नहीं होंदी। अच्छा जी मैनूं तो आप पता है कि अगर टाइम की जरूरत होंदी तो जिहड़े इन्ने बर्तन भर गए मेरे तकिए थले शायरी बर्तन तो की तुसीं कहंदे हो बर्तनां दे उत्ते लिखदे ने? नहीं वह जिहड़ा लिखिया उहदे विच जिहड़ा लिखिया उत्थे रख दिता जिहड़ा लिखिया उत्थे रख दिता वह जदों वेख्या कि इह ते हर जगह ही शायरी ते इहदे वास्ते मैनू तो कोई मखसूस टाइम की जरूरत नहीं पई। अच्छा ते खास कर खास कर जदों सुबह तीन या साढ़े तीन का टाइम हुंदा है ते खुद ब खुद मेरी अख खुल जांदी। इहदा मतलब है तुसी आमद दी शायरी ज्यादा करदे हो? मेरे एक एक जिहड़ा लफज है वह भी अवधा नहीं है सारी आमद सारी आमद। अच्छा और अगर इनू मैं पहली किताब दे विच अपने वालों लिखिया कि अगर मैं ना इनू लिखा नेरे च मैं नेरे दे विच भी अपना कागज पेंसिल रखी हुंदी है उनू मैं अगर नहीं ना लीक दी किते ते मैनू नींद नहीं आउंदी। अच्छा ताडे मतलब कोई ख्याल ज़हन च आ जांदा तुसी नेरे च भी अंदाज़न अंदाज़न उनू मैं करनी आ ते सुबह जिहड़ी ओह मेरा एक स्केच तैयार होया हुंदा ते उनू मैं ओह मैं जिहड़ा ना ओह बन जांदी है चीज़। अच्छा लेकिन अगर मैं अगर नहीं ना लिखदी अच्छा जी ना मैं सौ सकनी आ ना मैनू चैन आउंदा ना कोई करार हुंदा। अच्छा ठीक है हत्ता के मैं अपने बैडरूम च उठ के मैं स्टूडियो च बह के ये गल जी बड़े वसूख ना कहनी कि मैं रात नूं भी वारी भी उठनी ते जागनी ते लेटनी ते लिखनी आ उठ। अच्छा बाज़ औकात। अच्छा अच्छा ते अगर नहीं लिखा जाता तो मेरी तबीयत अजीबो गरीब हो जाती मेरी जी जहनी सुकून है वह नहीं हुंदा। अच्छा अगर मैं लिखती नहीं कोई पहले ताडे खानदान शायरी करदा सी? नहीं
ਤੁਹਾਨੂੰ ਖੁਦ ਬਖੁਦ ਹੀ ਕਿਹੜੀ ਉਮਰ 'ਚ ਤੁਸੀਂ ਪਹਿਲਾ ਸ਼ੇਰ ਲਿਖਿਆ? ਮੈਨੂੰ ਲੱਗਦਾ ਕਿ ਅੱਜ ਤੋਂ 18-20 ਸਾਲ ਪਹਿਲਾਂ ਨਾ। ਸਕੂਲ ਲਾਈਫ 'ਚ ਲਿਖਿਆ ਜਾਂ ਕਾਲਜ ਲਾਈਫ 'ਚ? ਨਹੀਂ ਨਹੀਂ, ਮੈਂ ਪੜ੍ਹਾਉਂਦੀ ਸਾਂ। ਅੱਛਾ। ਅਤੇ ਜਿਹੜੀ ਮੇਰੀ ਅਬਜ਼ਰਵੇਸ਼ਨ ਹੈ ਨਾ, ਉਹ ਹੁਣ ਮੈਨੂੰ ਯਾਦ ਆਉਂਦਾ, ਕੋਈ ਸ਼ੁਰੂ ਦੀ ਬੜੀ ਸਟਰਾਂਗ ਸੀ, ਲੇਕਿਨ ਮੈਨੂੰ ਪਤਾ ਨਹੀਂ ਸੀ। ਅੱਛਾ, ਸ਼ਾਇਰ ਤੁਹਾਡੇ ਅੰਦਰ ਮੌਜੂਦ ਸੀ, ਉਹਨੂੰ ਬਾਹਰ ਨਿਕਲਣ ਦਾ ਮੌਕਾ ਨਹੀਂ ਸੀ ਮਿਲ ਰਿਹਾ ਜਿਸ ਵੇਲੇ ਤੁਹਾਨੂੰ ਮੌਕਾ? ਇਹਨੂੰ ਮੈਂ ਮੌਕਾ ਨਹੀਂ ਕਹਾਂਗੀ, ਇਹਨੂੰ ਮੈਂ ਜਦੋਂ ਛੋਟੀ ਸਾਂ ਨਾ, ਮੈਂ ਉਦੋਂ ਹੀ ਹਰ ਚੀਜ਼ ਨੂੰ, ਜਿਹੜੀ ਮੇਰੀ ਜਿਹੜੀ ਅਬਜ਼ਰਵੇਸ਼ਨ ਹੈ ਨਾ, ਉਹ ਬਹੁਤ ਕਮਾਲ ਦੀ, ਉਹਦਾ ਮੈਨੂੰ ਹੁਣ ਅਹਿਸਾਸ ਹੋਇਆ। ਅੱਛਾ। ਛੋਟਿਆਂ ਹੁੰਦਿਆਂ ਮੈਂ ਆਮ ਬੱਚਿਆਂ ਵਾਂਗੂ ਨਹੀਂ ਸਾਂ, ਚੀਜ਼ਾਂ 'ਤੇ ਤੁਸੀਂ ਗੌਰ ਕਰਦੇ ਸੀ? ਗੌਰ ਕਰਦੀ ਸਾਂ। ਅੱਛਾ। ਆਮ ਬੱਚਿਆਂ ਵਾਂਗੂ, ਆਮ ਲੋਕਾਂ ਵਾਂਗੂ ਮੈਂ ਗੁਜ਼ਰ ਨਹੀਂ ਸਾਂ ਜਾਂਦੀ। ਯਾਨੀ ਉਹ ਉਸ ਵਕਤ ਦਾ ਕੀਤਾ ਹੋਇਆ ਗੌਰ ਜਿਹੜਾ ਹੈ, ਉਹ ਫਿਰ ਜਾ ਕੇ ਜਦੋਂ ਤੁਹਾਡਾ ਸ਼ਾਇਰ ਬਾਹਰ ਆਇਆ ਅੰਦਰੋਂ, ਹਾਂਜੀ, ਉਹ ਫਿਰ ਉਹਨੇ ਉਹ ਸਾਰੀ ਅਬਜ਼ਰਵੇਸ਼ਨ ਜਿਹੜੀ ਉਹਦੇ 'ਚ ਬਿਆਨ, ਉਹਦੇ 'ਚ ਇਹ ਮੇਰਾ ਪਹਿਲੀ ਕਿਤਾਬ 'ਚ ਮੇਰਾ ਇੱਕ ਸ਼ੇਰ ਹੈ ਕਿ ਆ ਵੇਖ ਤਮਾਸ਼ਾ ਦੁਨੀਆ ਦਾ, ਦੁਨੀਆ 'ਤੇ ਮੇਰੀ ਮੇਰੀ ਆ। ਅੱਛਾ। ਮੈਂ ਵੱਡੇ ਬੂਟੇ ਫੋਟਕ ਦੇ ਅੱਗੋਂ, ਮੈਂ ਵੱਡੇ ਬੂਟੇ ਨਫ਼ਰਤ ਦੇ ਅੱਗੋਂ ਫੋਟਕ ਵੇਖ ਵਧੇਰੀ। ਓਹੋ। ਇਹ ਫੋਟਕ ਲਫ਼ਜ਼ ਨੂੰ ਬਹੁਤ ਲੋਕਾਂ ਪੁੱਛਿਆ, ਫੋਟਕ ਕੀ? ਸਾਰੇ ਮੇਰੀ ਛੋਟਿਆਂ ਹੁੰਦਿਆਂ ਦੀ ਅਬਜ਼ਰਵੇਸ਼ਨ ਸੀ। ਇਹ ਫੁੱਟ ਪੈ ਜਾਣੀ ਤੋਂ, ਹੈ ਨਾ? ਨਹੀਂ, ਫੁੱਟ ਨਹੀਂ ਸਰ, ਇੱਕ ਚੀਜ਼ ਨੂੰ ਵੱਡੋ ਨਾ, ਤੇ ਜਿਹੜਾ ਚਾਰਜ ਫਿਰ ਪੂੰਗਰ ਨਿਕਲਦੀ, ਉਹ ਫੁੱਟ ਪੈਣੀ ਜਿਹੜੀ ਹੈ, ਫੁੱਟ ਪੈਣੀ ਉਹਨੂੰ। ਉਹ ਦੋ ਤਰ੍ਹਾਂ, ਇੱਕ ਫੁੱਟ ਹੁੰਦੀ ਹੈ ਫੁੱਟ ਪਵਾਤੀ, ਇੱਕ ਹੋ ਗਈ ਕਿ ਜਿਵੇਂ ਫੁੱਟ ਪਿਆ, ਜਿਵੇਂ ਅੱਲਾ ਮਾਫ ਕਰੇ, ਬੰਦਾ ਮਾਰ ਕੇ ਦੱਬਿਆ ਹੋਵੇ ਤੇ ਉਹ ਵੀ ਪੁੰਗਰ ਪੈਂਦਾ, ਉਹ ਵੀ ਫੁੱਟ ਪੈਂਦਾ। ਤੇ ਇਹ ਮੈਨੂੰ ਇਹ ਫੁੱਟ ਦਾ ਲਫ਼ਜ਼ ਇੰਜ ਦੀਆਂ ਜਗ੍ਹਾ ਤੇ ਮੁਹਾਵਰੇ ਦੇ ਤੌਰ ਤੇ ਇਸਤੇਮਾਲ ਹੁੰਦਾ, ਯਾਨੀ ਚੇਤਰ ਐਸਾ ਮੌਸਮ ਹੈਗਾ ਹੈ ਕਿ ਜਿਹਦੇ ਵਿੱਚ ਤੁਸੀਂ ਬਹੁਤ ਪਹਿਲੇ ਦੀ ਕੋਈ ਬੂਟਾ ਜਿਹੜਾ ਤੁਹਾਨੂੰ ਲੱਗਦਾ ਕਿ ਸੁੱਕਾ ਹੋਇਆ ਔਰ ਸੜਿਆ ਹੋਇਆ ਔਰ ਉਹਨੂੰ ਹੁਣ ਖਤਮ ਕਰ ਦੇਣਾ ਚਾਹੀਦਾ, ਪਰ ਚੇਤ 'ਚ ਆ ਕੇ ਉਹਦੇ 'ਚੋਂ ਨਵੀਆਂ ਸ਼ਾਖਾਂ ਜਿਹੜੀਆਂ ਨੇ ਫੁੱਟ ਪੈਂਦੀਆਂ। ਬਿਲਕੁਲ ਬਿਲਕੁਲ ਸਰ। ਅੱਛਾ, ਤੇ ਉੱਥੋਂ ਤੁਸੀਂ ਫੁਟਕ ਦਾ ਜਿਹੜਾ ਨਾ, ਫੁਟਕ ਦਾ ਲਫ਼ਜ਼ ਲਿਆ। ਵੈਸੇ ਵੀ ਸ਼ਾਇਰ ਜਿਹੜਾ ਨਾ, ਉਹ ਲਫ਼ਜ਼ ਦਾ ਜਿਹੜਾ ਹੁੰਦਾ ਹੈ, ਉਹ ਲਫ਼ਜ਼ ਬਣਾਉਂਦਾ ਹੈ ਜੀ। ਇਹ ਕੰਮ ਹੈ ਲਿਟਰੇਚਰ ਦਾ ਕੰਮ ਹੈ ਕਿ ਲਫ਼ਜ਼ਾਂ ਤੋਂ ਨਵੇਂ ਲਫ਼ਜ਼ ਬਣਾਉਣਾ ਔਰ ਉਹਨੂੰ ਨਵੀਆਂ ਸ਼ਕਲਾਂ ਦੇਣਾ। ਬਿਲਕੁਲ। ਅਸੀਂ ਤੁਹਾਡੀ ਸ਼ਾਇਰੀ 'ਤੇ ਗੱਲ ਕਰਾਂਗੇ, ਸ਼ਾਇਰੀ 'ਤੇ ਗੱਲ ਸੁਣਾਂਗੇ, ਸ਼ਾਇਰੀ ਵੀ ਸੁਣਾਂਗੇ, ਲੇਕਿਨ ਇੱਕ ਸ਼ਾਇਰੀ ਅਸੀਂ ਸੁਣਨਾ ਸਾਡੇ ਕੋਲ, ਸਾਡੇ ਮੁਲਕ ਦੇ ਬਹੁਤ ਹੀ ਖੂਬਸੂਰਤ ਔਰ ਬਹੁਤ ਹੀ ਅੱਛੀ ਆਵਾਜ਼ ਇਹਨਾਂ ਦੀ ਜਨਾਬ ਸੱਜਾਦ ਬਰੀ ਸਾਹਿਬ ਗੁਲੂਕਾਰ ਨੇ ਸਾਡੇ ਅੱਜ ਦੇ ਇਸ ਪ੍ਰੋਗਰਾਮ 'ਚ ਤਸ਼ਰੀਫ ਲਿਆਏ ਨੇ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ ਔਰ ਉਹਨਾਂ ਦੇ ਨਾਲ ਤਬਲੇ 'ਤੇ ਸੰਗਤ ਕਰਨ ਰਹੇ ਨੇ ਉਹਨਾਂ ਦੇ ਸੱਜਾਦ ਸਾਹਿਬ ਨੇ, ਨਾਲ ਸਰਿਆਬ ਅਲੀ ਨੇ ਕੀਬੋਰਡ ਦੇ ਉੱਤੇ, ਅਤੇ ਅਸੀਂ ਤੁਹਾਡੀ ਗਜ਼ਲ ਜਿਹੜੀ ਹੈ ਨਾ ਇੱਕ ਤਰੰਨਮ 'ਚ ਸੁਣਨੇ ਹਾਂ, ਗਾ ਕੇ ਸਾਨੂੰ ਸੱਜਾਦ ਸਾਹਿਬ ਸੁਣਾਉਣਗੇ, ਫਿਰ ਅਸੀਂ ਤੁਹਾਡੇ ਵੱਲ ਆਉਂਦੇ ਹਾਂ ਔਰ ਸ਼ਾਇਰੀ ਲਾਉਂਦੇ। ਜੀ ਸੱਜਾਦ ਬਰੀ ਸਾਹਿਬ, ਕੀ ਸੁਣਾ ਰਹੇ ਹੋ ਸਾਨੂੰ? ਮੈਂ ਸਰ ਇੱਕ ਤਾਇਰਾ ਮੁਨੀਰ ਬਸਰਾ ਸਾਹਿਬਾ ਦੀ ਖੂਬਸੂਰਤ ਪੰਜਾਬੀ ਗਜ਼ਲ ਹੈ ਕਿ ਆ ਤੈਨੂੰ ਕੰਮ ਦੀ ਗੱਲ ਸੁਣਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। ਹਾਂਜੀ, ਦੀਸ ਦਿਓ ਤੈਨੂੰ ਕੰਮ ਦੀ ਗੱਲ ਸੁਣਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾ, ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਉਹ ਆ ਤੈਨੂੰ ਕੰਮ ਦੀ ਗੱਲ ਸੁਣਾਵਾਂ, ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। ਫੇਰ ਤੂੰ ਪਛਤਾਵੇਂ, ਦੇ ਕੇ ਫੇਰ ਤੂੰ ਪਛਤਾਵੇਂ, ਦੇ ਕੇ ਫੇਰ ਤੂੰ ਪਛਤਾਵੇਂ, ਨਾ ਦੇ ਇੰਨੀਆਂ ਸਖਤ ਸਜ਼ਾਵਾਂ, ਨਾ ਦੇ ਇੰਨੀਆਂ ਸਖਤ ਸਜ਼ਾਵਾਂ, ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। Thank you.
ਵੱਡੀ ਗੱਲ ਨਹੀਂ ਕੋਈ, ਇਸ ਤੋਂ ਵੱਡੀ ਗੱਲ ਨਹੀਂ ਕੋਈ। ਇਸ ਤੋਂ ਵੱਡੀ ਗੱਲ ਨਹੀਂ ਕੋਈ, ਇਸ ਤੋਂ ਵੱਡੀ ਗੱਲ ਨਹੀਂ ਕੋਈ। ਤੁਰ ਜਾਣ ਜਿਹੜੀਆਂ ਨਾਲ ਹਯਾਵਾਂ, ਤੁਰ ਜਾਣ ਜਿਹੜੀਆਂ ਨਾਲ ਹਯਾਵਾਂ। ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। ਗੈਰਾ ਹੱਥ ਫੜਾ ਕੇ ਪੇਤ, ਗੈਰਾ ਹੱਥ ਫੜਾ ਕੇ ਪੇਤ। ਇੱਜ਼ਤਾਂ ਦੱਸੋ ਕਿੰਜ ਲੁਕਾਵਾਂ, ਇੱਜ਼ਤਾਂ ਦੱਸੋ ਕਿੰਜ ਲੁਕਾਵਾਂ। ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। ਦੁਨੀਆਂ ਵਿੱਚ ਜੀਣਾ ਔਖਾ, ਇਸ ਦੁਨੀਆਂ ਵਿੱਚ ਜੀਣਾ ਔਖਾ। ਇਸ ਦੁਨੀਆਂ ਵਿੱਚ ਜੀਣਾ ਔਖਾ, ਇਸ ਦੁਨੀਆਂ ਵਿੱਚ ਜੀਣਾ ਔਖਾ। ਮੁੱਕਦੀ ਤੇਰਾ ਗੱਲ ਮੁਕਾਵਾਂ, ਬਸ ਮੁੱਕਦੀ ਤੇਰਾ ਗੱਲ ਮੁਕਾਵਾਂ। ਗੱਲ ਨੂੰ ਆਉਂਦੀਆਂ ਭੱਜੀਆਂ ਬਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ, ਆ ਤੈਨੂੰ ਕੰਮ ਦੀ ਗੱਲ ਸੁਣਾਵਾਂ। ਬਹੁਤ ਸ਼ੁਕਰੀਆ ਸਜਾਦ ਬਰੀ ਸਾਹਿਬ, ਬਹੁਤ ਅੱਛਾ ਲੱਗਾ ਔਰ ਬੜਾ ਖੂਬਸੂਰਤ ਲਿਖਿਆ ਜੀ ਤੁਸੀਂ। ਸ਼ਾਇਰ ਕੋਲ ਬੈਠਾ ਤੇ ਓਹਦਾ ਕਲਾਮ ਗਾਇਆ ਜਾ ਰਿਹਾ ਤੇ ਅੱਜ ਮੈਨੂੰ ਯਕੀਨ ਨਹੀਂ ਆ ਰਿਹਾ ਤੇ ਮੈਂ ਬਹੁਤ ਖੁਸ਼। ਚਲੋ ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ। ਤੁਸੀਂ ਜਿਸ ਮੁਹੱਬਤ ਨਾਲ ਸ਼ਾਇਰੀ ਕਰਦੇ ਹੋ ਨਾ, ਵੇਖੋ ਸ਼ਾਇਰੀ ਦਾ ਤੇ ਤੈਅ ਕਰਨਾ ਸੁਣਨ ਵਾਲੇ ਨੇ ਜੀ, ਔਰ ਵਕਤ ਨੇ ਔਰ ਜ਼ਮਾਨੇ ਨੇ ਜੀ, ਕਿ ਸ਼ਾਇਰੀ ਅਸੀਂ ਕਿਹੋ ਜਿਹੀ ਕਰਨ ਡੇ ਹਾਂ। ਅਸੀਂ ਜੋ ਵੀ ਲਿਖਦੇ ਹਾਂ ਅਤੇ ਉਹ ਵੇਲਾ ਤੈਅ ਕਰਦਾ, ਲੋਕ ਤੈਅ ਕਰਦੇ ਨੇ, ਸੁਣਨ ਵਾਲੇ ਤੈਅ ਕਰਦੇ ਨੇ। ਤੁਸੀਂ ਫਿਰ ਲਿਖਦੇ ਵੀ ਬਹੁਤ ਅੱਛਾ ਹੋ, ਮਿਹਰਬਾਨੀ। ਅਤੇ ਲੇਕਿਨ ਉਹਦੀ ਸ਼ਾਇਰ ਨੂੰ ਉਹਦੀ ਹਯਾਤੀ ਵਿੱਚ ਚੀਜ਼ਾਂ ਦੀ ਬੜੀ ਗੱਲ ਮਿਲੀ, ਬੜੀ ਅੱਲਾਹ ਤਾਲਾ ਦੀ ਕਰਮ ਨਵਾਜ਼ੀ ਹੈ ਕਿ ਮੇਰੀ ਜ਼ਿੰਦਗੀ 'ਚ ਮੈਂ ਸਾਹਮਣੇ ਵੇਖ ਰਹੀ ਹਾਂ, ਗਾ ਰਹੇ, ਤੁਸੀਂ ਮੇਰੇ ਨਾਲ ਬੈਠੇ, ਬਹੁਤ ਸੋਹਣਾ ਸਲਾਹ ਰਹੇ ਲਿਖ ਰਹੇ ਹੋ ਔਰ ਇੰਝ ਹੀ ਲਿਖਦੇ ਰਹੋ। ਜਿਹੜੀ ਤੁਸੀਂ ਗੱਲ ਕੀਤੀ ਕਿ ਮੈਂ ਇੱਕ ਆਈਡੀਆ ਸੋਚਣੀ ਆ, ਮੈਂ ਅਵਰਤ ਦੀ ਸ਼ਾਇਰੀ ਅੱਜ ਤੱਕ ਨਹੀਂ ਕੀਤੀ, ਮੈਂ ਸਿਰਫ ਆਮਦ ਦੀ ਸ਼ਾਇਰੀ ਕੀਤੀ। ਇਹ ਸਾਰੀ ਆਮਦ ਦੀ ਸ਼ਾਇਰੀ ਹੈ ਅਤੇ ਕਿਵੇਂ, ਮਤਲਬ ਇੱਕ ਸੋਚ ਹੁੰਦੀ ਹੈ ਨਾ ਕਿ ਮੈਂ ਸ਼ਾਇਰਾਂ ਵਾਂ, ਕਿਸ ਤਰ੍ਹਾਂ ਤੁਸੀਂ ਤੁਹਾਡੇ ਅੰਦਰੋਂ ਪਹਿਲੀ ਕਿਹੜੀ ਚੀਜ਼ ਐਸੀ ਪੁੰਗਰੀ ਕਿ ਜਿੱਥੋਂ ਤੁਹਾਨੂੰ ਪਤਾ ਲੱਗਾ, ਪਹਿਲਾ ਸ਼ੇਅਰ ਕਿਹੜਾ ਗਿਆ? ਪਹਿਲਾ ਸਰ ਮੈਂ ਸਕੂਲ ਦੇ ਵਿੱਚ ਗਈ ਹਾਂ, ਟ੍ਰਾਂਸਫਰ ਹੋਈ ਮੇਰੀ। ਅੱਛਾ। ਅਤੇ ਉੱਥੇ ਜ਼ਾਹਰ ਮੈਂ ਨਵੀਂ ਸਾਂ, ਠੀਕ ਹੈ, ਅਤੇ ਇੱਕ ਟੀਚਰ ਸੀ ਅਤੇ ਉਹਨੂੰ ਮੈਂ ਮਿਲਣਾ ਚਾਹੁੰਦੀ ਸਾਂ, ਥੋੜ੍ਹੀ ਵਾਕਫ ਸੀ ਉਹ, ਮੈਨੂੰ ਨਹੀਂ ਸਨ ਲੱਭਦੇ। ਅੱਛਾ। ਮੈਂ ਇੱਕ ਨੂੰ ਪੁੱਛਿਆ, ਦੂਸਰੇ ਨੂੰ ਪੁੱਛਿਆ, ਤੀਸਰੇ ਨੂੰ ਪੁੱਛਿਆ, ਯਕਦਮ ਪਹਿਲਾਂ ਵੀ ਇਹੋ ਜਿਹੀਆਂ ਚੀਜ਼ਾਂ ਹੈ ਸਾਂ। ਅੱਛਾ। ਲੇਕਿਨ ਉਹ ਸ਼ੇਰ ਮੈਂ ਲਿਖੇ ਵੀ ਨਹੀਂ ਅੱਜ ਤੱਕ, ਲੇਕਿਨ ਉਹ ਮੇਰੇ ਜਿਹੜੇ ਨਾ ਖੁੱਭੇ ਹੋਏ ਨੇ, ਬਹੁਤ ਚੀਜ਼ਾਂ ਐਸੀਆਂ ਨੇ ਮੈਂ ਲਿਖੀਆਂ ਵੀ ਨਹੀਂ ਕਿਤੇ। ਅੱਛਾ। ਅਤੇ ਉਹ ਤੁਹਾਨੂੰ ਯਾਦ ਨੇ? ਯਾਦ ਨੇ, ਜ਼ੇਰ ਜ਼ਬਰ ਦਾ ਵੀ ਫਰਕ ਨਹੀਂ। ਉਹ ਇੱਕ ਦੋ ਸ਼ੇਰ ਮੈਂ ਸੁਣਾ ਦਿੰਦੀ ਹਾਂ। ਅੱਛਾ ਜੀ। ਕਿ ਉਹ ਮੈਂ ਕਿਸੇ ਕੋਲ ਪੁੱਛਿਆ ਕਿੱਥੇ ਨੇ ਟੀਚਰ, ਉਹ ਕਹਿਣ ਜੀ ਇਹਦੇ ਵਿੱਚ ਨੇ, ਸਟੋਰ 'ਚ। ਅੱਛਾ ਜੀ, ਸਟੋਰ 'ਚ। ਸਟੋਰ 'ਚ ਨੇ। ਫਿਰ ਮੈਂ ਦੂਜੇ ਨੂੰ ਪੁੱਛਿਆ ਉਹ ਕਿੱਥੇ ਨੇ, ਆਉਂਦੇ ਜੀ ਸਟੋਰ 'ਚ ਨੇ। ਮੈਂ ਉੱਥੋਂ ਕਿਹਾ ਮੈਂ ਆਪ ਵੀ ਸ਼ਰਮਿੰਦਗੀ ਮਹਿਸੂਸ ਕਰਾਂ। ਅੱਛਾ। ਮੈਂ ਇੱਕ ਟੀਚਰ ਹਾਂ ਕਿ ਮੈਨੂੰ ਸਟੋਰ ਦਾ ਨਹੀਂ ਪਤਾ ਲੱਗਦਾ, ਲੇਕਿਨ ਇਹਦੇ ਸ਼ਰਮਿੰਦਗੀ ਵੀ ਕੋਈ ਸੀ, ਮੈਂ ਤਾਂ ਨਵੀਂ ਸਾਂ। ਨਵੇਂ ਸੋ। ਬਾਅਦ ਦੇ ਵਿੱਚ ਉਹ ਟੀਚਰ ਨੂੰ ਤਾਂ ਮੈਂ ਨਹੀਂ ਮਿਲੀ ਅਤੇ ਉੱਥੇ ਆਮਦ ਹੋਈ। ਅੱਛਾ ਜੀ। ਠੀਕ ਹੈ। ਉਹ ਟੀਚਰ ਦਾ ਨਾਂ ਸੀ, ਉਹਦਾ ਨਾਂ ਵੀ ਤਾਰਾ ਸੀ। ਅੱਛਾ। ਮੈਂ ਕਿਹਾ
दूसरा टीचर नू जेड़ा ना मैं दो चर को पूछया मैं क्या मिसेज फजील तारा फजील टीचर है बायो दी मैं ये अपने दा नाम ले लेंदी केंदी आयो जी ते जायो जी अच्छा जी कई बारी नाम लब्बे भावे उनू लब लो फिर उनू जाके स्टोर विचों कढ लो अच्छा ठीक है अगे भी है नहीं लेकिन चलो मैं नहीं सुना लिया उन्होंने लिखे ने कई बार बात तो वह फिर यह चीज़ा बड़िया ही ने जिड़िया मैं लिखिया भी ने अच्छा दिल च रखिया फिलबदी ने तो कदों तुसी शुरू किया कि जी यह जो काम है मेरा यह लिखण योग है इनू मैं लिख के सामला यह शायरी का हिस्सा सर मैं तुम्हें शुरू तो दसिया यह तो वह है ना कलाम कि जोड़ा तुसी मतलब फिलबदी सोचा तो कह दिता फिर तुसी बकायदा शायरी च पहला शेर केड़ा क्या जोड़ा तुसी लिखिया और ताड़िया किताबा च भी छपया हाँ जी ए नाता ने अच्छा नाता तो शुरू की नाता हाँ जी बकायदा एक जड़ी ये मनसूबा बंदी उन्हें चीज़ा दी लिखते इस तरह ही लिया ना रैंडमली लिख लिया रख दी दियाँ ये वो लेकिन फिर जो मैंने तरतीब दी है ना मैं तो नवी सा अच्छा ठीक है वो तरतीब दे के तो मैं इस स्टूडियो दे विच बड़े अदब दे नाल आसान बाजवा साहब ने नहीं जी बड़े प्यारे बंदे ने मैं उन्ना मेरी बड़ी हेल्प की थी मेरी तो हर हफ्ते गल हुंदी जी खास तौर ते हाँ जी तो उन्ना इन्ने इज्जत दे नाल मुहब्बत दे नाल उदों साडे ही तलवंडी लगे सन अच्छा तो फिर इन्नी अच्छी रहनुमाई उन्हें की है मेरी हाँ जी ठीक है जिहड़ी मैं लिखिया जो कुछ उन्होंने दिखाया उन्होंने कांड छांड करके जो भी की करना सी करके तो बाद हुण तक भी वह मैनू जिहड़ी है ना जिहड़ी मैं चीज़ दिखानी आ उन्होंने तो बल्कि उन्होंने लफ़ज़ सन कि एक दिन आएगा कि तुसी इस एरिए दे या ए जिहड़ा इलाका साडे मजाक ही समय चेयरमैन हो गए या हैड हो गए मैं हैड तो सर मैं पहला ही हाँ ठीक है तो ये यानी बड़ा मैनू उन्होंने रहनुमाई मिली ठीक है ठीक है फिर चीज़ा इस तरह दियाँ ने पहली किताब च कि बाद एडिया चीज़ा गहरिया लोग फोन करते ने दसते ने सर वो एक डेढ़ मिनट की वारदात होंगी सारी बिल्कुल ठीक है शायरी का तो इन्ना ही काम है जी वारदात एक मिनट की बंदा एड्डी वड्डी गल कर जाता वो पिछे बाद सदियों की कहानी होंगी है कई बार सर 2007 की गल है मेरा बेटा इतने एफ सी कॉलेज च आया पढ़ने वास्ते अच्छा फस्ट ईयर च छोटा ही सी उन्हें करके अलविदा करके जो मैं दरवाज़ा बंद किया ना उस दरवाजे के पिछे खलो के जस्ट मैनू लगता अद्धा मिनट लगा हुए अच्छा। मैं नज़म लिखी है पहली किताब च ना खास करा मैं कारां दी ना तेरे नोट हज़ारां दी पढ़ लिख के बन जा अफसर वे फिर बैस्ट किसे विच दफ्तर वे तेन प्यो दी जुत्ती पूरी है तेरी मननी हुण जरूरी है तू हाए करे मैं मर जांदी मैनू छेती छेती मिलिया कर सदा फुला वगू खिलिया कर काफ़ी लंबी नज़म है अच्छा जी तो वो इस तरह मैं एक दिन गई हाँ अपने पेके तो दो तीन दरवाजे ने साढ़े जेड़े किताब है आ वेख तमाशा दुनिया का तो वो मैं दो तीन दरवाजे ने काफ़ी व्डा घर है तो वह मैं गई हाँ ना तो जो दरवाजा से ना दोपहर से वो खुला सी अच्छा मैं अगला दरवाजे नूं हाथ लाया तो वह भी खुला सी अच्छा जी ते जिन्नू बड़ी बड़ी देर खड़कांदे रहो ते वह नहीं खुलदा अच्छा जी मैं वेख्या ते मेरे ना अम्मी उत्थे खलोते न मां मेरी मैं आख्या तुसी अज किस तरह इत्थे खलोते हो आंदे ने कि मैनू ना तेरी खुशबू आउण डई सी अच्छा जी ठीक है मैं आख्या क्यों आंदे ने कि मैनू लगदा सी कि तू आ रही है अच्छा सर उन्हें गिला शिकवा करना शुरू करता उन्नी देर मैं अपने बैग चू कलम कढ़ी ते सफा कढ़िया अच्छा जी ते ए मैं नज़म लिखी है जी ये भी एक डेढ़ मिनट की वारदात है मैं क्या सुखी वसदी नहीं मैं घर विच माए पर रह रहा तेरी याद सताए अच्छा सुखी वसदी नहीं मैं घर विच माए पर रह रहा तेरी याद सताए ते मेरी अम्मी ने गिले सड़ना ते ओ पानी लैन गए ने अच्छा ते मैं उन्दे नज़म लिख ली क्या बात है मैं क्या सुखी वसदी नहीं मैं घर विच माए पर रह रहा तेरी याद सताए बहुत अच्छे तू समझे मैं भुल गई तेनू तेरा हिजर छोड़ा खाए हाय हाय मुंह चू मैं कह नहीं सकती कि तेरे बिन मैं रह नहीं सकती हाय हाय की करा एक घर वे मेरा जेड़ा कभी एक ख्वाब सी तेरा बेटी तू पहला मां दा ख्वाब हुंदा बेशक बेशक ठीक है इहदे विच मैं ऐसी खुब गई दल ये मैं ऐसी रुझ गई दलदल वगू फस गई खुब गई
ਗਿਲੇ ਸ਼ਿਕਵੇ ਸਭ ਠੀਕ ਨੇ ਤੇਰੇ ਪਰ ਝੰਜਟ ਸਮਝ ਨਹੀਂ ਮਾਏ ਮੇਰੇ ਵਾਹ ਬਹੁਤ ਅੱਛੇ ਸੌਂਦੀ ਜਾਗਦੀ ਉੱਠਦੀ ਬਹਿੰਦੀ ਤੇਰਾ ਮੈਂ ਵਿਛੋੜਾ ਸਹਿੰਦੀ ਕਿਆ ਬਾਤ ਹੈ ਪਲ ਪਲ ਤੇਰੀ ਯਾਦ ਸਤਾਏ ਸੁਣਨੀ ਮੇਰੀ ਮਾਏ ਵੇਖ ਵਿਛੋੜਾ ਤਾਰਾ ਨੂੰ ਪਿਆ ਘੁਣਦੇ ਵਾਂਗੂ ਖਾਏ ਬਹੁਤ ਅੱਛੇ ਕਿਆ ਕਹਿੰਦੇ ਕਿਆ ਕਹਿੰਦੇ ਸਾਰੇ ਵੀ ਇੱਕ ਮਿੰਟ ਦੀ ਇਹ ਵੀ ਇੱਕ ਮਿੰਟ ਦੀ ਵਾਰਦਾਤ ਇੱਕ ਮਿੰਟ ਦੀ ਵਾਰਦਾਤ ਕਿਆ ਬਾਤ ਹੈ ਬਹੁਤ ਬਹੁਤ ਤੁਹਾਡੇ ਇੱਕ ਆਮਦ ਦੀ ਸ਼ਾਇਰੀ ਹੈ ਔਰ ਥੋੜ੍ਹੀ ਜਿਹੀ 'ਚ ਵਾਕਿਆਤੀ ਸ਼ਾਇਰੀ ਵੀ ਬਣ ਜਾਂਦੀ ਹੈ ਕਿ ਕੋਈ ਉਹਦੇ 'ਚ ਨਾ ਐਸਾ ਵਾਕਿਆ ਆ ਜਾਂਦਾ ਹੈ ਜਿਹੜਾ ਤੁਹਾਡੇ ਨਾਲ ਵਾਪਰਿਆ ਅਤੇ ਤੁਸੀਂ ਉਹਨੂੰ ਸਾਰਿਆਂ ਨੂੰ ਪੋਇਟਿਕ ਕਰ ਦਿੱਤਾ ਉਹਨੂੰ ਸ਼ਾਇਰੀ 'ਚ ਪਰੋ ਦਿੱਤਾ ਸਜਾਦ ਬਰੀ ਸਾਹਿਬ ਕੋਲ ਤੁਹਾਡੀ ਕੋਈ ਹੋਰ ਕਲਾਮ ਸੁਣਨੇ ਆ ਜੀ ਇੱਕ ਜੀ ਬਰੀ ਸਾਹਿਬ ਹੋਰ ਕਿਹੜਾ ਕਲਾਮ ਹੈ ਜੀ ਬੜੀ ਖੂਬਸੂਰਤ ਪੰਜਾਬੀ ਗਜ਼ਲ ਹੈ ਜੀ ਤਹਿਰਾ ਮੁਨੀਰ ਬਸਰਾਜ ਸਾਹਿਬ ਹੈ ਜੀ ਕਿ ਬਹੁਤੇ ਰੋਗ ਨਾ ਪਾਲੀ ਤੂੰ ਆਪਣਾ ਆਪ ਸੰਭਾਲੀ ਤੂੰ ਹਾਂਜੀ ਆਪਣਾ ਆਪ ਸੰਭਾਲੀ ਤੂੰ ਬਹੁਤੇ ਰੋਗ ਨਾ ਪਾਲੀ ਤੂੰ ਆਪਣਾ ਆਪ ਸੰਭਾਲੀ ਤੂੰ ਬਹੁਤੇ ਰੋਗ ਨਾ ਪਾਲੀ ਤੂੰ ਆਪਣਾ ਆਪ ਸੰਭਾਲੀ ਤੂੰ ਬਹੁਤ ਅੱਛੀ ਗੱਲ ਹੈ ਯਕੀਨ ਨਹੀਂ ਆ ਰਿਹਾ ਕਿ ਤੁਸੀਂ ਇੰਨਾ ਅੱਛਾ ਗਾ ਰਹੇ ਹੋ ਮੈਨੂੰ ਯਕੀਨ ਨਹੀਂ ਆਉਂਦਾ ਕਿ ਤੁਸੀਂ ਇੰਨੀ ਅੱਛੀ ਅਦਾਇਗੀ ਕਰ ਰਹੇ ਹੋ
ਨਹੀਂ ਤੁਸੀਂ ਯਕੀਨ ਕਰ ਲਓ ਜੀ ਇਹ ਬਹੁਤ ਅੱਛਾ ਕਰ ਲਿਆ ਹੁਣ ਤੇ ਮੈਂ ਕਰ ਲਿਆ ਹੁਣ ਤੇ ਮੈਂ ਕਰ ਲਿਆ ਬਹੁਤ ਅੱਛਾ ਗਾਉਂਦੇ ਨੇ ਹਾਂਜੀ ਸਜਾਦ ਬਰੀ ਸਾਹਿਬ ਇਹਨਾਂ ਦੀ ਆਵਾਜ਼ ਵੀ ਬੜੀ ਖੂਬਸੂਰਤ ਹੈ ਹਾਂਜੀ ਕੰਪੋਜ਼ ਵੀ ਬਹੁਤ ਅੱਛਾ ਕੀਤਾ ਤੁਹਾਡੀ ਤੁਹਾਡੀ ਸ਼ਾਇਰੀ ਨੂੰ ਜੀ ਤੁਹਾਡੀ ਸ਼ਾਇਰੀ ਵੀ ਅੱਛੀ ਹੈ ਸ਼ੁਕਰੀਆ ਸਾਹਿਬ ਸ਼ੁਕਰੀਆ ਮਿਹਰਬਾਨੀ ਅੱਛਾ ਆਪਣੀ ਤੁਸੀਂ ਇਹ ਜਿਹੜੀ ਕਿਤਾਬ ਹੁਣ ਲਿਖੀ ਹੈ ਇਹ ਦਿਲ ਬੇਲੀ ਇਹਦੇ 'ਚ ਗਜ਼ਲਾਂ ਜ਼ਿਆਦਾ ਨੇ ਜਾਂ ਨਜ਼ਮਾਂ ਜ਼ਿਆਦਾ ਨੇ ਸਰ ਨਜ਼ਮਾਂ ਗਜ਼ਲਾਂ ਜਿਹੜੀਆਂ ਨੇ ਐਂਡ 'ਤੇ ਆ ਕੇ ਕੁਝ ਗਜ਼ਲਾਂ ਜ਼ਿਆਦਾ ਬਣੀਆਂ ਨੇ ਅੱਛਾ ਅਤੇ ਕਾਫੀ ਲੰਬੀਆਂ ਨਜ਼ਮਾਂ ਕਿਉਂਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਡੇ ਨਾਲ ਜਿਹੜਾ ਕੋਈ ਵਾਕਿਆ ਵਾਪਰਦਾ ਹੈ ਤੁਸੀਂ ਉਸੇ ਵੇਲੇ ਹੀ ਉਹਦੀ ਸ਼ਾਇਰੀ ਬਣਾ ਦਿੰਦੇ ਹੋ ਜਾਂਦੀ ਯਾਨੀ ਹੋ ਜਾਂਦੀ ਹੈ ਸਰ ਹੋ ਜਾਂਦੀ ਹਾਂਜੀ ਬਣਾਉਂਦੀ ਨਹੀਂ ਹੋ ਜਾਂਦੀ ਹੋ ਜਾਂਦੀ ਹੈ ਉਹ ਤੁਸੀਂ ਲਿਖ ਕੇ ਰੱਖ ਲੈਂਦੇ ਹੋ ਉਹ ਸ਼ਾਇਰੀ ਦਾ ਹਿੱਸਾ ਬਣ ਗਈ ਉਹ ਵਾਕਿਆ ਜਿਹੜਾ ਉਹ ਸ਼ਾਇਰੀ ਬਣ ਜਾਂਦੀ ਅਤੇ ਗਜ਼ਲ ਜਿਹੜੀ ਹੈ ਉਹਦੇ 'ਚ ਤਾਂ ਹਰ ਸ਼ੇਅਰ ਤੋਂ ਬਾਅਦ ਕੋਈ ਨਵਾਂ ਮੌਜੂ ਆ ਜਾਂਦਾ ਬਾਜ਼ੂ ਕਾ ਅਤੇ ਗਜ਼ਲ ਫਿਰ ਸੋਚ ਕੇ ਲਿਖਦੇ ਹੋ ਉਹਦੇ 'ਚ ਅਬੁਰਦੇ ਜਾਂ ਉਹਦੇ 'ਚ ਆਮਦੇ ਜੀ ਸਰ ਮੈਂ ਸੋਚ ਕੇ ਸ਼ਾਇਦ ਇੱਕ ਲਫਜ਼ ਵੀ ਨਹੀਂ ਅੱਛਾ ਹਾਂਜੀ ਬਲਕਿ ਬਾਜ਼ ਦਫ਼ਾ ਮੈਂ ਲਿਖਿਆ ਬਾਜ਼ ਜਗ੍ਹਾ 'ਤੇ ਕਿ ਫਰਜ਼ ਕਰੋ ਕੋਈ ਮੈਂ ਲਫਜ਼ ਲਿਖ ਦਿੱਤਾ ਅਤੇ ਇਹੋ ਜਿਹਾ ਸਿਸਟਮ ਹੈ ਕਿ ਮੈਂ ਇੱਕ ਦੋ ਚਾਰ ਦਿਨ ਜਾਂ ਮਹੀਨਾ ਜਾਂ 15 ਦਿਨ ਬਾਅਦ ਵੀ ਕੋਈ ਕੋਈ ਤਾਕਤ ਹੈ ਕਿ ਉਹ ਜਿਹਾ ਲਫਜ਼ ਜਿਹੜਾ ਮੈਨੂੰ ਖਟਕਦਾ ਕਿ ਉਹ ਨਹੀਂ ਠੀਕ ਹੈ ਉਹਦੀ ਜਗ੍ਹਾ 'ਤੇ ਉਸੇ ਤਰ੍ਹਾਂ ਅਮਲ ਹੁੰਦੀ ਉਹ ਤਾਕਤ ਕਹਿੰਦੀ ਹੈ ਕਿ ਇਹ ਲਫਜ਼ ਇਹ 'ਤੇ ਬਦਲ ਦੇ ਇਹਦੇ 'ਤੇ ਬਦਲ ਦੇ ਔਰ ਜਿਹੜਾ ਲਫਜ਼ ਇਹ ਨਾ ਇੱਕ ਲਫਜ਼ ਨਹੀਂ ਫਿਰ ਹੁੰਦਾ ਸਰ ਮੈਂ ਇੱਕ ਜਗ੍ਹਾ ਲਿਖਿਆ ਕਿ ਜਿਸ ਤਰ੍ਹਾਂ ਕੋਈ ਚੌਲ ਵੰਡਦਾ ਨਾ ਅਤੇ ਬਾਲ ਅੱਗੇ ਅੱਗੇ ਹੁੰਦੇ ਨੇ ਸਹੀ ਹੈ ਇੰਨੇ ਮੇਰੇ ਕੋਲ ਫਿਰ ਲਫਜ਼ ਹੁੰਦੇ ਨੇ ਅੱਛਾ ਹਾਂਜੀ ਬਾਜੀ ਵਾ ਕਿਆ ਬਾਤ ਇੰਨੇ ਮੇਰੇ ਕੋਲ ਲਫਜ਼ ਹੁੰਦੇ ਨੇ ਅਤੇ ਉਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਜਿਹਦੀ ਬਾਂਹ ਅੱਗੇ ਤੁਰ ਜਾਂਦੀ ਹੈ ਨਾ ਉਹਦਾ ਫੜ ਕੇ ਬਰਤਨ 'ਤੇ ਉਹਨੂੰ ਚੌਲ ਕੋ ਪਾ ਦਿੰਦਾ ਅਤੇ ਉਹ ਜਿਹੜਾ ਲਫਜ਼ ਹੁੰਦਾ ਅੱਗੇ ਜਾਂਦਾ ਉਹ ਬੜਾ ਮਿਆਰੀ ਹੁੰਦਾ ਜਿਹੜਾ ਅੱਗੇ ਜ਼ਿਆਦਾ ਆ ਜਾਵੇ ਜਿਹੜਾ ਅੱਗੇ ਜ਼ਿਆਦਾ ਉਹ ਬੜਾ ਮਿਆਰੀ ਹੋ ਜਾਂਦਾ ਵਰਤ ਲੈਂਦੇ ਉਹ ਵਰਤ ਲੈ ਲੇਕਿਨ ਇਹ ਬਹੁਤ ਘੱਟ ਮੈਨੂੰ ਜ਼ਰੂਰਤ ਪੇਸ਼ ਹੁੰਦੀ ਅੱਛਾ ਅਕਸਰ ਥੋੜ੍ਹਾ ਬਹੁਤਾ ਹੀ ਹੁੰਦਾ ਲੇਕਿਨ ਨਹੀਂ ਤਾਂ ਇਹ ਤਕਰੀਬਨ ਚੀਜ਼ਾਂ ਜਿਹੜੀਆਂ ਇਹ ਨਾ ਹੁੰਦਾ ਕਿ ਬਾਜਵਾ ਸਾਹਿਬ ਦੇ ਕਦਮਾਂ 'ਚ ਬਹਿ ਜਾਣ ਜਾ ਕੇ ਅੱਛਾ ਠੀਕ ਹੈ ਅਤੇ ਇਸੇ ਤਰ੍ਹਾਂ ਹੀ ਇੱਕ ਜਦੋਂ ਮੈਂ ਸਫ਼ਰ ਕਰਨੀ ਹਾਂ ਉਦੋਂ ਆਮਦ ਹੁੰਦੀ ਹੈ ਠੀਕ ਹੈ ਇੰਨੀ ਨਹੀਂ ਲੇਕਿਨ ਹੁੰਦੀ ਹੈ ਕਿਉਂਕਿ ਉਹ ਮੇਰਾ ਕੋਈ ਖੁਸ਼ੀ ਦਾ ਮੂਡ ਹੁੰਦਾ ਜਦੋਂ ਮੈਂ ਸਫ਼ਰ 'ਚ ਵੀ ਬਹੁਤ ਸਫ਼ਰ 'ਚ ਖੁਸ਼ ਹੁੰਦੇ ਹੋ ਖੁਸ਼ ਹੁੰਦੀ ਅੱਛਾ ਅੱਜ ਮੈਂ ਆ ਰਹੀ ਸਾਂ ਖੁਸ਼ ਸਨ ਅੱਛਾ ਠੀਕ ਤੇ ਰਸਤੇ 'ਚ ਫਿਰ ਕੋਈ ਸ਼ਾਇਰੀ ਹੋਈ ਆ ਗਈ ਤੇ ਲੇਕਿਨ ਮੀਆਂ ਸਾਹਿਬ ਵੀ ਨਾਲ ਹੁੰਦੇ ਨਾ ਉਹ ਵੀ ਵੇਂਦੇ ਨੇ ਕਦੀ ਇਧਰ ਜਿਹੜਾ ਜਿਹੜਾ ਮੇਰੀ ਚੀਜ਼ ਤੇ ਨਜ਼ਰ ਪਾ ਦੇ ਨਾ ਉੱਥੇ ਉਹ ਖਤਮ ਹੋ ਜਾਂਦੀ ਉਹ ਖਤਮ ਹੋ ਗਈ ਯਾਨੀ ਉਹ ਉਹਨਾਂ ਨੇ ਤੁਹਾਡੀ ਸ਼ਾਇਰੀ ਤੇ ਨਜ਼ਰ ਪਾਈ ਦੇ ਉਹ ਨਹੀਂ ਉਹ ਨਜ਼ਰ ਹੋਰ ਕਿਸਮ ਦੀ ਪਾਉਂਦੇ ਨੇ ਐ ਉਹਨਾਂ ਦੀ ਵਜ੍ਹਾ ਤੋਂ ਅੱਜ ਵੀ ਮੇਰੇ ਨਾਲ ਆਏ ਅੱਛਾ ਜੀ ਸਰ ਮੈਨੂੰ ਉਸਾਰਨ ਵਾਲੇ ਇਹ ਆ ਦਿਲ ਬੇਲੀ ਕਿਹਨੂੰ ਆਖਿਆ ਤੁਸੀਂ ਆਪਣੇ ਦਿਲ ਨੂੰ ਆਖਿਆ ਆਪਣੇ ਦਿਲ ਨੂੰ ਆਖਿਆ ਆ ਦਿਲ ਬੇਲੀ ਬਈਏ ਹਵੇਲੀ ਤੇ ਕਰੀਏ ਦਿਲ ਦੀਆਂ ਗੱਲਾਂ ਵੇਲਾ ਕਿੱਥੇ ਲੋਕਾਂ ਕੋਲ ਸੁਣਨ ਜੋ ਤੇਰੀਆਂ ਚੱਲਾਂ ਕੀ ਬਾਤ ਹੈ ਇਹ ਪੂਰੀ ਸੁਣਾਓ ਨਾ ਪੂਰੀ ਸੁਣਾ ਦਿੰਦੇ ਆ ਦਿਲ ਬੇਲੀ ਹਾਂਜੀ ਬਈਏ ਹਵੇਲੀ ਤੇ ਕਰੀਏ ਦਿਲ ਦੀਆਂ ਗੱਲਾਂ ਕਰੀਏ ਦਿਲ ਦੀਆਂ ਗੱਲਾਂ ਵੇਲਾ ਕਿੱਥੇ ਲੋਕਾਂ ਦੇ ਕੋਲ ਸੁਣਨ ਜੋ ਤੇਰੀਆਂ ਚੱਲਾਂ ਹਾਂ ਠੀਕ ਹੈ ਇਹ ਇਹ ਪੂਰੀ ਨਜ਼ਮ ਹੈ ਇਸੇ ਤਰ੍ਹਾਂ ਤੇ ਇਹ ਇਹ ਜਿਹੜੀ ਹੈ ਨਾ ਇਹ ਮੈਂ ਤੁਹਾਨੂੰ ਸੁਣਾਉਣੀ ਹਾਂ ਠੀਕ ਹੈ ਅਸੀਂ ਤੁਹਾਡੇ ਕੋਲੋਂ ਨਜ਼ਮਾਂ ਵੀ ਸੁਣਨੀਆਂ ਜੀ ਗਜ਼ਲਾਂ ਵੀ ਸੁਣਨੀਆਂ ਨੇ ਗਜ਼ਲਾਂ ਤੁਹਾਡੀਆਂ ਤੇ ਬਰੀ ਸਾਹਿਬ ਵੀ ਗਾ ਰਹੇ ਨੇ ਹਾਂਜੀ ਤੇ ਨਜ਼ਮਾਂ ਮੇਰੇ ਖਿਆਲ ਤੁਸੀਂ ਜ਼ਿਆਦਾ ਲਿਖੀਆਂ ਨੇ ਮੈਂ ਕਹਿ ਰਿਹਾ ਨਜ਼ਮਾਂ ਜਿਹੜੀਆਂ ਨੇ ਉਹ ਜ਼ਿਆਦਾ ਨੇ ਉਹ ਜਿਵੇਂ ਤੁਸੀਂ ਦੱਸਦੇ ਪਏ ਹੋ ਕਿ ਵਾਕਿਆਤ ਮੇਰੇ ਨਾਲ ਜਿਹੜੇ ਵਾਪਰਦੇ ਨੇ ਮੈਂ ਉਹਨਾਂ ਨੂੰ ਉਸੇ ਵੇਲੇ ਸ਼ੇਰੀ ਰੰਗ ਦੇ ਦਿੰਦੀ ਹਾਂ ਸਰ ਜਿਹੜੀ ਪਹਿਲੀ ਕਿਤਾਬ ਹੈ ਉਹਦੀ ਵੀ ਇਸੇ ਤਰ੍ਹਾਂ ਇੱਕ ਨਜ਼ਮ ਹੈ ਉਹਦੇ ਵਿੱਚੋਂ ਇਹਦਾ ਨਾਂ ਹੈ ਆ ਵੇਖ ਤਮਾਸ਼ਾ ਦੁਨੀਆ ਦਾ ਦੁਨੀਆ ਦੇ ਮੇਰੀ ਮੇਰੀ ਆ ਮੈਂ ਵੱਡੇ ਬੂਟੇ ਨਫ਼ਰਤ ਦੇ ਅੱਗੇ ਫੁੱਟ ਕੇ ਵੇਖਦੇ ਰਹੀ ਆ ਇਸੇ ਤਰ੍ਹਾਂ ਹੀ ਇਹ ਵੀ ਆ ਦਿਲ ਬੇਲੀ ਮੈਂ ਆਪਣੇ ਆਪ ਨੂੰ ਆਖਿਆ ਠੀਕ ਹੈ ਮੈਂ ਕਿਹਾ ਆ ਦਿਲ ਬੇਲੀ ਬਈਏ ਹਵੇਲੀ ਬੁੱਕਲ ਛਾਤੀ ਪਾਈਏ ਜਿਹੜੇ ਰਹਿ ਗਏ ਦਿਨ ਜ਼ਿੰਦਗੀ ਦੇ ਬੰਦਿਆਂ ਵਾਂਗ ਹੰਡਾਈਏ ਕੀ ਬਾਤ ਹੈ ਆ ਦਿਲ ਬੇਲੀ ਬਈਏ ਹਵੇਲੀ ਦਿਲ ਨਾਲ ਕਰੀਏ ਗੱਲਾਂ ਜਿਹੜੇ ਜਿਹੜੇ ਘਾਟੇ ਪੈ ਗਏ ਆ ਦਿਲ ਬੇਲੀ ਬਈਏ ਹਵੇਲੀ ਦਿਲ ਨਾਲ ਗੱਲਾਂ ਕਰੀਏ ਜਿਹੜੇ ਜਿਹੜੇ ਘਾਟੇ ਪੈ ਗਏ ਵੇਲੇ ਦੇ ਨਾਲ ਭਰੀਏ ਆ ਦਿਲ ਬੇਲੀ ਬਈਏ ਹਵੇਲੀ ਆਪਣੇ ਨਾਲ ਵੀ ਰੁਸੀਏ ਮੈਂ ਸਿਆਣਾ ਕਿੰਨਾ ਕਹਾਂ ਦੁਨੀਆ ਕੋਲੋਂ ਪੁੱਛੀਏ ਵਾਹ ਜੀ ਵਾਹ ਆਦਿਲ ਬੇਲੀ ਬਈਏ ਹਵੇਲੀ ਕੱਲਿਆਂ ਬੈਠ ਕੇ ਰੋਈਏ ਪਾ ਕੇ ਝਾਤੀ ਅਮਲਾਂ ਵੱਲੇ ਹੰਝੂ ਹਾਰ ਪਰੋਈਏ ਆਦਿਲ ਬੇਲੀ ਬਈਏ ਹਵੇਲੀ ਸੀਏ ਤਨ ਦੀਆਂ ਲੀਰਾਂ ਲੋਕੀ ਤੇ ਨੇ ਸਭ ਰੁੱਝੇ ਦੇਖਦੇ ਕਿਨੂੰ ਦੱਸੀਏ ਪੀੜਾ ਆਦਿਲ ਬੇਲੀ ਬਈਏ ਹਵੇਲੀ ਦਰਦੀ ਹਾਲ ਸੁਣਾਈਏ ਬੈਠ ਕੱਲੇ ਮੈਂ ਤੇ ਤੂੰ ਝਾਤ ਅੰਦਰ ਨੂੰ ਪਾਈਏ ਆਦਿਲ ਬੇਲੀ ਬਈਏ ਹਵੇਲੀ ਦਿਲ ਨਹੀਂ ਲੱਗਦਾ ਸਾਡਾ ਉਹਨੂੰ ਵੀ ਹੁਣ ਡਾਇਰੀ ਕਰ ਲਵਾਂ ਜਿਹੜਾ ਗੁੱਜਾ ਖਾਧਾ ਕਿਆ ਬਾਤ ਆਦਿਲ ਬੇਲੀ ਬਈਏ ਹਵੇਲੀ ਪਿੰਗਾਂ ਪਾਈਏ ਉੱਚੀਆਂ
ਘੁੱਟ ਕੇ ਪੱਲੇ ਬੰਨ ਲੈ ਗੱਲਾਂ ਜਿੱਥੋਂ ਲੱਭਣ ਸੁੱਚੀਆਂ ਆਦਲ ਬੇਲੀ ਬੀਏ ਹਵੇਲੀ ਹੁੰਗੀਏ ਵਾਂਗ ਬਿਮਾਰਾਂ ਦਿਲ ਮੇਰੇ ਦੀਆਂ ਚਾਂਗਰਾਂ ਨਿਕਲੀਆਂ ਸੋਚ ਕਰਤੂਤਾਂ ਯਾਰਾਂ ਕਿਆ ਬਾਤ ਹੈ ਕਿਆ ਆਦਲ ਬੇਲੀ ਬੀਏ ਹਵੇਲੀ ਗਿਣੀਏ ਰਾਤ ਨੂੰ ਤਾਰੇ ਕਿੰਨਿਆਂ ਦੀ ਤੂੰ ਰੱਤ ਹੈ ਪੀਤੀ ਤੇ ਜੀਂਦੇ ਜੀ ਕਿੰਨੇ ਮਾਰੇ ਆਦਲ ਬੇਲੀ ਬਈਏ ਹਵੇਲੀ ਵੇਖੀਏ ਰੱਬ ਦੇ ਰੰਗ ਪਾਲੇ ਹੀ ਝੋਲੀ ਨਾਲ ਗਲਾਵਾਂ ਅਗਨਾਵਾਂ ਹੁਣ ਤੇੜੀਏ ਸੰਗ ਆਦਲ ਬੇਲੀ ਬਈਏ ਹਵੇਲੀ ਰੋਈਏ ਵਾਂਗ ਸ਼ਦਾਈਆਂ ਸੋਚ ਜ਼ਰਾ ਤੂੰ ਕਿਸ ਤਰ੍ਹਾਂ ਕੀਤੀਆਂ ਜੋ ਕਮਾਈਆਂ ਆਦਲ ਬੇਲੀ ਬਈਏ ਹਵੇਲੀ ਕਰੀਏ ਦਿਲ ਨਾਲ ਗੱਲਾਂ ਵੇਲਾ ਕਿੱਥੋਂ ਲੋਕਾਂ ਦੇ ਕੋਲ ਸੁਣਨ ਜੋ ਤੇਰੀਆਂ ਚੱਲਾਂ ਆਦਲ ਬੇਲੀ ਬਈਏ ਹਵੇਲੀ ਗਿਣੀਏ ਧੇਲੇ ਪੌਲੇ ਕਿਹੜੇ ਮੂੰਹ ਨਾਲ ਪਾਰ ਲੰਘੇਗੀ ਤੱਕ ਪੱਲੇ ਮਲੋਂ ਹੌਲੇ ਆਦਲ ਬੇਲੀ ਬਈਏ ਹਵੇਲੀ ਖੇਡੀਏ ਟਹਿਣਾ ਨਾਲ ਨਹੀਂਓ ਇਹਨੇ ਪਾਰ ਲੰਘਾਉਣਾ ਬੁੱਝੇ ਜੋ ਤੇਰੇ ਮਾਲ ਆਦਲ ਬੇਲੀ ਬਈਏ ਹਵੇਲੀ ਨੱਚੀਏ ਵਾਂਗ ਮਲੰਗਾ ਕਿਹੜਾ ਰੰਗ ਚੜਾਉਣਾ ਸੀ ਪਰ ਮੈਂ ਰੰਗੀ ਕਿਹੜੇ ਰੰਗਾਂ ਬਹੁਤ ਅੱਛੀ ਆਦਲ ਬੇਲੀ ਬਈਏ ਹਵੇਲੀ ਤੇ ਰੱਜ ਰੱਜ ਚੁਗਲੀ ਕਰੀਏ ਪਹਿਲਾਂ ਚੁਗਲੀ ਜੇ ਆਪਣੀ ਖਾ ਲਵੇ ਲੱਪ ਪਾਣੀ ਫਿਰ ਮਰੀਏ ਆਦਲ ਬੇਲੀ ਬਈਏ ਹਵੇਲੀ ਗੱਲਾਂ ਕਰੀਏ ਖਰੀਆਂ ਉਹਨਾਂ ਉੱਤੇ ਫਲ ਲੱਗੇ ਨੀ ਤੱਕ ਜਿਨ੍ਹਾਂ ਨੇ ਜਰੀਆਂ ਆਦਲ ਬੇਲੀ ਬਈਏ ਹਵੇਲੀ ਰੋਲੀ ਪਾਈ ਅੱਕਾਵਾਂ ਪੇਕੇ ਵੀ ਨਾ ਪੇਕੇ ਰਹਿੰਦੇ ਮਰ ਜਾਂ ਜਦੋਂ ਮਾਵਾਂ ਆਦਲ ਬੇਲੀ ਬਈਏ ਹਵੇਲੀ ਤੇ ਮੈਂ ਆਪਣੀ ਮੈਂ ਮਕਾਈ ਆਪਣੀ ਮੈਂ ਮਕਾਈ ਆਦਲ ਬੇਲੀ ਬਈਏ ਹਵੇਲੀ ਤੇ ਮੈਂ ਆਪਣੀ ਮੈਂ ਮਕਾਈ ਇਸ ਮੈਂ ਦੀ ਥਾਂ ਕੋਠੀ ਦਿਲ ਦੀ ਆਦਲ ਬੇਲੀ ਬਈਏ ਹਵੇਲੀ ਤੇ ਮੈਂ ਆਪਣੀ ਮਾਂ ਮੈਂ ਮਕਾਈਏ ਇਸ ਮੈਂ ਦੀ ਥਾਂ ਕੋਠੀ ਦਿਲ ਦੀ ਪਿਆਰ ਮੁਹੱਬਤ ਪਾਈਏ ਆਦਲ ਬੇਲੀ ਬਈਏ ਹਵੇਲੀ ਤੇ ਲੱਥਿਆ ਮੀਂਹ ਤੱਕ ਜ਼ੋਰਾਂ ਪੈਰ ਨਾ ਚੁੱਕਿਆ ਛੇਤੀ ਛੇਤੀ ਤੇ ਅੱਗੇ ਲੱਗ ਜਾਣੇ ਹੋਰਾਂ ਸਾਰਾ ਵੇਖੋ ਉਹਦਾ ਜਵਾਬ ਹੈ ਪਹਿਲੇ ਸ਼ੇਰ ਦਾ ਮੈਂ ਕਿਹਾ ਆਦਲ ਬੇਲੀ ਬਈਏ ਹਵੇਲੀ ਤੇ ਮੈਂ ਆਪਣੀ ਮੈਂ ਮਕਾਈ ਕੱਖੋਂ ਹੌਲਾ ਸਮਝਣ ਮੈਨੂੰ ਪਾਉਂਦੇ ਨਾ ਮੁਲਕਾਈ ਜੇ ਮੈਂ ਆਪਣੀ ਮੈਂ ਮਕਾਤੀ ਹੈ ਨਾ ਇੱਥੇ ਮਜਬੂਰੀ ਬਣ ਗਈ ਥੋੜੀ ਆਦਲ ਬੇਲੀ ਬਈਏ ਹਵੇਲੀ ਤੇ ਜਾਤ ਜਗਤ ਤੇ ਪਾਈਏ ਅਜਮ ਨੇ ਤੇਰੇ ਬੰਦੇ ਰੱਬਾ ਕੀ ਆਖ ਸੁਣਾਈ ਬਹੁਤ ਅੱਛੀ ਇਹ ਤੁਸੀਂ ਇਹ ਸਟਾਈਲ ਦੀ ਨਜ਼ਮ ਸ਼ੁਰੂ ਕੀਤੀ ਹੈ ਕਿ ਇਹ ਤੁਸੀਂ 100 ਵੀ ਬੰਦ ਲੈ ਸਕਦੇ ਹੋ ਹਾਂਜੀ ਇਹ ਪਤਾ ਨਹੀਂ ਤੁਹਾਨੂੰ ਆਮਦ ਬੰਦ ਕਹਿੰਦੇ ਹੋਈਏ ਜੀ ਸਾਰੇ ਇਹ ਇੱਕ ਮੈਂ ਤੁਹਾਨੂੰ ਅੱਗੇ ਸੁਣਦੀ ਹਾਂ ਇਹ ਇਹਦੇ ਵਿੱਚ ਲਿਖ ਦਿੱਤੀ ਹੈ ਹਾਂਜੀ ਤੇ ਇੰਨੀ ਹੋਰ ਅਲੱਗ ਲਿਖੀ ਪਈ ਅੱਛਾ ਹਾਂਜੀ ਇਹ ਕਿੰਨੇ ਸ਼ੇਰ ਨੇ ਇਹ ਵੀ ਬੜੇ ਸ਼ੇਰ ਨੇ ਇਹ ਪਿੰਡ ਹੈ ਸਾਰੇ ਮੈਂ ਪਿੰਡ ਦੀ ਪੈਦਾਵਾਰ ਹਾਂ ਗਿੱਧੀਆਂ ਮੇਰਾ ਪਿੰਡ ਹੈ ਜ਼ਿਲ੍ਹਾ ਨਾਰੋਵਾਲ 'ਚ ਕਿਆ ਬਾਤ ਠੀਕ ਹੈ ਅਤੇ ਜਿਹੜੀ ਪਿੰਡ ਦੀ ਮੈਂ ਤੁਹਾਨੂੰ ਦੱਸਿਆ ਨਾ ਕਿ ਛੋਟਿਆਂ ਹੁੰਦਿਆਂ ਜਿਹੜੀ ਮੇਰੀ ਅਬਜ਼ਰਵੇਸ਼ਨ ਹੈ ਨਾ ਜੀ ਜੀ ਇਹ ਨਜ਼ਮ ਕਿਸੇ ਬੰਦੇ ਨੂੰ ਕਿਤਾਬ ਭੇਜੀ ਸੀ ਉਹਨੇ ਕਿਹਾ ਜੀ ਅਸੀਂ ਸਾਡਾ ਇੱਕ ਸ਼ਾਇਰ ਨੇ ਅੱਛਾ ਅਤੇ ਅਸੀਂ ਉਹਨਾਂ ਨੂੰ ਆਖੀਏ ਦੋ ਸ਼ੇਰ ਉਹਦੀ ਲਿਖ ਸਕਦੇ ਠੀਕ ਹੈ ਕਿਉਂਕਿ ਉਹ ਪਿੰਡ ਦੇ ਨਹੀਂ ਹੈ ਆਪਣੇ ਪਿੰਡ ਦੀ ਜੂ ਆਪਣੇ ਪਿੰਡ ਦੀ ਜੂ ਤੇ ਜਿੰਨੀ ਇਹ ਚ ਛਪੀ ਹੈ ਨਾ ਸ਼ਾਇਦ ਕੋਈ ਦੋ ਹਿੱਸੇ ਹੋਰ ਮਾਸ਼ਾਅੱਲਾ ਤੇ ਤੁਸੀਂ ਇਹਨੂੰ ਅਲੱਗ ਇਹਦੀ ਕਿਤਾਬੀ ਸ਼ਕਲ ਅਲੱਗ ਦੇ ਦਿੰਦੇ ਸਰ ਮੈਨੂੰ ਲੱਗਦਾ ਇਹਦੀ ਕਿਤਾਬੀ ਕਿਉਂਕਿ ਉਹ 'ਚ ਪਿੰਡ ਦਾ ਸਾਰਾ ਕਲਚਰ ਜਿਹੜਾ ਨਾ ਇੱਕ ਚੀਜ਼ ਅੱਛਾ ਤੁਸੀਂ ਉਹ 'ਚ ਪਾਤੀ ਪਾਤੀ ਪਾ ਨਹੀਂ ਦਿੱਤੀ ਉਹਨੇ ਮਤਲਬ ਤੁਸੀਂ ਤੇ ਕਰਦੇ ਹੀ ਆਮਦ ਦੀ ਸ਼ਾਇਰੀ ਆਮਦ ਦੀ ਸ਼ਾਇਰੀ ਕਰਨੀ ਸਰ ਇਹ ਆਪਣੇ ਪਿੰਡ ਦੀ ਜੂ ਆਪਣੇ ਪਿੰਡ ਦੀ ਜੂ ਨਹੀਂ ਭੁੱਲੇ ਟਿੰਡ ਨਿਸਾਰ ਤੇ ਖੂਹ ਨਹੀਂ ਭੁੱਲੇ ਵਾਹ ਜੀ ਵਾਹ ਖੇਤਾਂ ਦੇ ਸਾਂ ਵੱਟਾਂ ਬੰਨੇ ਜਿੱਥੋਂ ਚੋਰੀ ਭੰਨੇ ਗੰਨੇ ਦੁੱਧਾਂ ਵਾਲੇ ਚੇਤੇ ਛੰਨੇ ਕੀ ਮਜਾਲ ਕੋਈ ਗੱਲ ਨਾ ਮੰਨੇ ਮੈਂ ਨਾ ਭੁੱਲੀ ਤੂੰ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਗੁੱਡੀ ਗੁੱਡੇ ਦਾ ਵਿਆਹ ਨਾ ਭੁੱਲੇ ਚੜ੍ਹਦਾ ਸੀ ਜਿਹੜਾ ਚਾਹ ਨਾ ਭੁੱਲੇ ਚੁੱਲ੍ਹਾਂ ਵਾਲੀ ਸਵਾਹ ਨਾ ਭੁੱਲੇ ਸ਼ਰਮ ਨਾ ਭੁੱਲੇ ਹਯਾ ਨਾ ਭੁੱਲੇ ਚੰਗਾ ਮੰਦਾ ਕੂਹ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਕਿਆ ਬਾਤ ਹੈ ਆਪਣੇ ਪਿੰਡ ਦੀ ਜੂ ਨਾ ਭੁੱਲੇ ਅੰਬ ਜਾਮ ਨੂੰ ਤੇ ਲਾਲ ਸੁੜੇ ਪਰਾਲੀ ਦੇ ਸਣ ਬਹਿਣ ਨੂੰ ਮੂੜੇ ਪਾਸ਼ੀ ਦਾ ਤੇ ਲਾਲੇ ਜੂਰੇ ਮਿਹਰ ਮੁਹੱਬਤਾਂ ਸਭ ਨਾਲ ਗੂੜੇ ਅੱਲਾ ਹੱਕ ਤੇ ਹੂ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਅੱਲਾ ਹੱਕ ਤੇ ਹੂ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਨਾ ਸੱਥਰ ਵਾਲੀ ਪਰਾਲੀ ਭੁੱਲੇ ਨਾ ਬੰਦੂਕ ਦਨਾਲੀ ਭੁੱਲੇ ਖੇਤਰ ਖੇਤ ਖੇਤਰ ਖਾਲ ਨਾ ਖਾਲੀ ਭੁੱਲੇ ਨਾ ਹਲ ਮਠੀਆ ਪੰਜਾਲੀ ਭੁੱਲੇ ਲੁਕਣ ਮਿੱਟੀ ਛੂਹ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਕਿਆ ਬਾਤ ਹੈ ਨਿੰਮ ਫਲਾਈ ਨਾ ਭੁੱਲੇ ਬਰਨੇ ਜੱਟਾਂ ਦੇ ਨਾ ਭੁੱਲੇ ਪਰਨੇ ਨਾ ਡੰਗਰ ਵੱਛੇ ਬੇਲੇ ਚਰਨੇ ਨਾ ਮੂੰਹ ਤੇ ਡੇਮੂ ਭੁੱਲੇ ਲੜਨੇ ਜੇਠ ਹਾੜ ਦੀ ਲੂਹ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਵੱਡਿਆਂ ਦੇ ਖਾਣ ਨਾ ਭੁੱਲੇ ਬਣਦੇ ਰਹੇ ਪ੍ਰਧਾਨ ਨਾ ਭੁੱਲੇ ਮੋਚੀ ਨਾ ਇਤਰ ਖਾਣ ਨਾ ਭੁੱਲੇ ਲਾਲੜੀ ਘੁੱਗੂ ਘੂ ਨਾ ਭੁੱਲੇ ਆਪਣੇ ਪਿੰਡ ਦੀ ਜੂ ਨਾ ਭੁੱਲੇ ਕਿਆ ਘੁੱਗੂ ਘੂ ਦਾ ਕਾਫੀ ਇਸਤੇਮਾਲ ਕੀਤਾ ਜੀ
पूरे पिंड दा वड्डा बाबा चलदा सी जी सी जी दा सब ते दाबा रोटियां वाली चंगेर ते छाबा बाबे दी हली रूह ना भुले अपने पिंड दी जू ना भुले कच्चे ढारे ते राह नहीं भुले मीह विच भिज्जिया गाह नहीं भुले फुफी आउण दा चा नहीं भुले हाए हाए सर मैनूं बड़ा ही चा हुंदा जी मेरी फुफी हुंदी अच्छा ओहदी उंगल फड़ के पूरे पिंड च नाल नाल ते वापसी जदों जांदी सी मैं वी ओहदे नाल क्या बात है ठीक है भुआ दे नाल भुआ नाल ठीक है फुफी आउण दा चा नहीं भुले मझ गाईं दा सू नहीं भुले अपने पिंड दी जू नहीं भुले कुछ भी असीं सरकार नहीं भुले कुछ भी असीं सरकार नहीं भुले नवा नवा आचार नहीं भुले अच्छा दिता ने जिहड़ा आधार नहीं भुले लुकण मिट्टी त्रू नहीं भुले अपने पिंड दी जू नहीं भुले क्या बात खरास नहीं भुले गाढ़ी नहीं भुले लगी सठ जिहड़ी डाढ़ी नहीं भुले मां विसाख दी वाढ़ी नहीं भुले फलाई वाला खूह नहीं भुले तारा हली भी अपने पिंड दी जू नहीं भुले सारे दून लगता है कि दो तीन चार पूरी किताबी शक्ल च हो सकता है वाह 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 ये मतलब अजय इतों तक आए वो जेड़ा लेकिन जिन्निया अलामत वसेब दियां चीज़ां इहदे च वरते दित्तियां हाँ जी अजय ये बिल्कुल तुसी सही कह रहे हो कि इहनू होर भी वधाया जा सकदा लिखिया पिया ना उहदे नाल इह कि जिहड़ा साडियां वसेब दियां चीज़ां ने वह सारियां इहदे च बंद हो जाणगियां आ जाणगियां छाप लो या अगले एडिशन छाप लो या अलग छाप दो मशवरा दिता कि जो कोई तुसा एदे विच भी दस्या है ते कह रहे हो कि दो तीन हिस्से हो रहे ते फिर अलग किताब बन सकदी है बन सकदी है ते ओदे विच पूरा कल्चर जेड़ा है ना ओ सारी एक एक चीज जेड़ी आ जांदी है आ जांदी ते इस तरह फिल बदी भी मेरे को हुंदियां ने चीज ठीक है बिलकुल सही है हाँ जी पूरे पैसे दे रहे ठीक किन्ने पैसे चाहिए ने 150 रुपया चाहिए 150 लैके ते ओहदा काम है ना फिर चलाकी ना लानी फ्रूट वाला कौन कवे उन्हों फिर इनू मैं वेखो ऑब्जर्व किस तरह किया इनू मैं ऑब्जर्व किस तरह किया मैं क्या कीतियां ट्रेनिंगा ने इको इंस्टीट्यूट तो कारोबार शुरू किया आके फ्रूट तो अच्छा जिथू सेब गलिया स्टिकर उथे लांदे इस दो नंबरी तो किन्ना कु कमांदे वाह वाह स्टिकर लान लग पए ने उन सेब ते फल चंगा मंदा होए मुल तुहाडा टाप दा कुछ फायदा चुक लैंदे हो बस दे स्टाप दा जे कोई मर्जी दे दाने चार पांदा है वखरा ही रेड़ी वाला जादू फिर विखांदा है अच्छा ठीक की करदा सर जी होर चार पा के छाबा भरदा ताडी समझू पा जो फिर करदा अच्छा ਤੁਸਾਂ ਜਿਹੜੇ ਪਾਏ ਸਨ ਉਹਨਾਂ ਨੂੰ ਹੀ ਕੱਢਦਾ ਜ਼ਿਆਦਾ ਪਾ ਲੈਂਦਾ ਨਾ ਜ਼ਿਆਦਾ ਪਾ ਲੈਂਦਾ ਤੇ ਫਿਰ ਉਹ ਜ਼ਿਆਦਾ ਹੋ ਜਾਂਦਾ ਤੁਹਾਡੇ ਲਈ ਕੱਢਦਾ ਤੇ ਆਪਣੇ ਪਾਏ ਰੱਖਦਾ ਵਿੱਚ ਤੁਸਾਂ ਜਿਹੜੇ ਪਾਏ ਸਨ ਉਹ ਹੀ ਉਹ ਕੱਢਦਾ ਜਿਹੜਾ ਆਪ ਪਾਏ ਸਨ ਉਹ ਹੀ ਵਿੱਚ ਛੱਡਦਾ ਹਾਂ ਇਸ ਤੋਂ ਵੀ ਵੱਡੀ ਇਸ ਤੋਂ ਵੀ ਵੱਧ ਉਹਦੀ ਚਲਾਕੀ ਦਾ ਨਾ ਜੋੜਵੇ ਛਾਪਰ ਤੁਹਾਡਾ ਹੋਰ ਸੀ ਤੇ ਦਿੱਤਾ ਉਹਨੇ ਹੋਰ ਜਦੋਂ ਤੁਸੀਂ ਪੈਸੇ ਦੇਣ ਲੱਗਦੇ ਹੋ ਨਾ ਉਹ ਬੰਨਣ ਡਿਆ ਤੁਸੀਂ ਪੈਸੇ ਗਿਣ ਡਿਆ ਉਹਨੇ ਥੱਲੇ ਛਾਪਰ ਕਾਣੇ ਕੂਣੇ ਜੇ ਉਹ ਰੱਖੇ ਹੁੰਦੇ ਨੇ ਉਹ ਚੁੱਕ ਡਿਆ ਤੇ ਉਹ ਰੱਖ ਕੇ ਥੱਲੇ ਉਹ ਚੁੱਕੇ ਉਹ ਤੁਹਾਡੀ ਤੇ ਸਮਝ ਹੀ ਨਹੀਂ ਆਉਂਦਾ ਤੇ ਮੇਰੀ ਚ ਆ ਗਿਆ ਨਾ ਇੱਕ ਦੋ ਵਾਰੀ ਮੇਰੇ ਨਾਲ ਹੱਥ ਹੋਇਆ ਮੈਂ ਸ਼ਾਇਰ ਸਾਂ ਅੱਛਾ ਠੀਕ ਹੈ ਇਸ ਤੋਂ ਵੀ ਵੱਧ ਉਹਦੀ ਚਲਾਕੀ ਦਾ ਨਾ ਜੋੜਵੇ ਛਾਪਰ ਤੁਹਾਡਾ ਹੋਰ ਸੀ ਤੇ ਦਿੱਤਾ ਉਹਨੇ ਹੋਰ ਵੇ ਫਲ ਵਾਲਾ ਦਾਣਾ ਲੱਗੇ ਤੇ ਸ਼ਕਲੂ ਵੀ ਤਿੱਖਾ ਸੀ ਛਾਪਰ ਜਿਹੜਾ ਦਿੱਤਾ ਤਾਰਾ ਖੱਟਾ ਸੀ ਨਾ ਮਿੱਠਾ ਸੀ ਕਿਆ ਬਾਤ ਹੈ ਬਹੁਤ ਅੱਛੇ ਇਹ ਸੇਬ ਲੈਣ ਗਏ ਸੋ ਤੁਸੀਂ ਮੈਂ ਵੀ ਸੇਬ ਲੈ ਤੁਹਾਡੇ ਕੋਲ ਕੋਈ ਫਰੂਟ ਨਹੀਂ ਬਚ ਸਕਦਾ ਫਿਰ ਕੋਈ ਨਹੀਂ ਬਚ ਸਕਦਾ ਤੁਸੀਂ ਤੁਹਾਡੇ ਵਗੈਰੇ ਉਸ ਜਿਹੜੀ ਅੰਬ ਤੇ ਲਿਖੀ ਉਹ ਸੁਣਾਓ ਹੁਣ ਸਾਨੂੰ ਅੰਬ ਦੇ ਲਿਖੀ ਉਹ ਸੁਣਾ ਦੇ ਠੀਕ ਹੈ ਮੈਂ ਕਿਹਾ ਸੱਜਣੋ ਸਾਰੇ ਛੱਡੋ ਕਾਮ ਗਰਮੀ ਦਾ ਫਲ ਚੱਖੋ ਆਮ ਅੱਛਾ ਸਭ ਫਲਾਂ ਦਾ ਸਰਦਾਰ ਜੇ ਇਹਦੇ ਚਰਚੇ ਵਿੱਚ ਬਾਜ਼ਾਰ ਜੇ ਅੱਛਾ ਹਰ ਲੰਘਣ ਵਾਲਾ ਤੱਕਦਾ ਇਹਨੂੰ ਖਾਣ ਦੀ ਆਸ ਵੀ ਰੱਖਦਾ ਹੈ ਕੀ ਖਰੀਦਣੇ ਦੇ ਤੁਸੀਂ ਕਿਲੋ ਦੋ ਮੈਂ ਤੇ ਆਖਾਂ ਪੇਟੀ ਲਓ ਠੀਕ ਹੈ ਨਾ ਖੁੱਲੇ ਹੀ ਕੰਮ ਕਰੋ ਕੁਝ ਵੰਡੋ ਵਿੱਚ ਤੁਸੀਂ ਯਾਰਾਂ ਦੇ ਜਿਨ੍ਹਾਂ ਦੇ ਨਾਲ ਬਾਹਰ ਆ ਜੇ ਸਾਰੀ ਟੈਨਸ਼ਨ ਮਕਾਨ ਦਾ ਸਭ ਤੋਂ ਤਰੀਕਾ ਬਿਹਤਰੀਨ ਜਿਹੜੇ ਹੁਣ ਤੇ ਡਾਕਟਰ ਵੀ ਕਹਿ ਰਹੇ ਨੇ ਰਿਸਰਚ ਵੀ ਕਹਿ ਰਹੀ ਹੈ ਕਿ ਜਿਹੜੇ ਤੁਹਾਡੇ ਲਾਗੇ ਦੇ ਨੇ ਨਾ ਇਹਨਾਂ ਨੂੰ ਟਾਈਮ ਦਿਓ ਉਹਨਾਂ ਨੂੰ ਤੋਹਫੇ ਦਿਓ ਵਾਹ ਜੀ ਵਾਹ ਤੇ ਦੇਣ ਨਾਲ ਕਾਨੂੰਨੀ ਕਸ਼ਿਸ਼ ਆਉਂਦਾ ਦੇਣ ਨਾਲ ਘੱਟਦਾ ਨਹੀਂ ਵੱਧਦਾ ਸਰ ਇੱਕ ਹੋਰ ਛੋਟੀ ਗੁਜ਼ਾਰਿਸ਼ ਬਿਲਕੁਲ ਠੀਕ ਕਿ ਮੇਰਾ ਕਾਨੂੰਨੀ ਕਸ਼ਿਸ਼ ਤੇ ਅਬੂਰ ਹੈ ਕਾਨੂੰਨੀ ਕਸ਼ਿਸ਼
ਕੀ ਹੈ ਜੀ ਇਹਦੇ ਬਾਰੇ ਸਾਡੇ ਸੁਣਨ ਵਾਲਿਆਂ ਨੂੰ ਦੱਸੋ ਕਿ ਕਾਨੂੰਨ ਕਸ਼ਿਸ਼ ਤੁਸੀਂ ਕਿਹਨੂੰ ਕਹਿੰਦੇ ਹੋ ਫਿਰ ਅੱਗੇ ਚੱਲਨੇ ਆ ਜੀ ਇਹ ਤੁਹਾਡੇ ਬਲਾਕ 'ਚ ਆਉਣਾ ਕਾਨੂੰਨ ਕਸ਼ਿਸ਼ ਮੇਰੇ ਵਾਸਤੇ ਅੱਛਾ ਜੀ ਸਰ ਮੈਂ ਡਾਕਟਰ ਸਾਹਿਬਾ ਦੀ ਬਹੁਤ ਵੱਡੀ ਫੈਨ ਹਾਂ ਕਿ ਜਦੋਂ ਮੈਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਸ਼ਾਇਰੀ ਕਰਨੀ ਹੈ ਜਾਂ ਨਹੀਂ ਕਰਨੀ ਕਿਤਾਬਾਂ ਲਿਆਉਣੀਆਂ ਨੇ ਅਤੇ ਮੈਨੂੰ ਬਹੁਤ ਅੱਛੇ ਲੱਗਦੇ ਹੁੰਦੇ ਸੀ ਅੱਛਾ ਠੀਕ ਹੈ ਇਹਨਾਂ ਨੂੰ ਮੈਂ ਇੰਨਾ ਕੁ 8 ਦਿਨ ਮੈਂ ਇੰਤਜ਼ਾਰ ਕਰਦੀ ਹੁੰਦੀ ਸਾਂ ਇਹ ਪੰਜਾਬੀ ਦਾ ਪ੍ਰੋਗਰਾਮ ਦਿੰਦੇ ਸਨ ਠੀਕ ਹੈ ਇਹਨਾਂ ਦੀ ਜਿਹੜੀ ਪਰਸਨੈਲਿਟੀ ਹੈ ਇਹਨਾਂ ਦਾ ਬੋਲ ਚਾਲ ਮੁਹੱਬਤ ਤੁਹਾਨੂੰ ਅੱਛਾ ਲੱਗਦਾ ਮੈਨੂੰ ਬਹੁਤ ਅੱਛਾ ਲੱਗਦਾ ਸੀ ਅਤੇ ਅਗਰ ਤੁਹਾਨੂੰ ਕੋਈ ਚੀਜ਼ ਅੱਛੀ ਲੱਗਦੀ ਹੈ ਜਾਂ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ ਅਤੇ ਉਹਦੇ 'ਤੇ ਫੋਕਸ ਕਰੋ ਅੱਛਾ ਫੋਕਸ ਕਰੋ ਉਹਦੇ 'ਤੇ ਅਤੇ ਸਰ ਮੇਰੀ ਇਹ ਦੂਸਰੀ ਕਿਤਾਬ ਆਈ ਅਤੇ ਮੈਂ ਅੱਛਾ ਤੁਸੀਂ ਸਮਝਦੇ ਹੋ ਕਿ ਅਗਰ ਬੰਦੇ ਨੂੰ ਕੋਈ ਚੀਜ਼ ਚਾਹੀਦੀ ਹੈ ਜਾਂ ਕਿਸੇ ਚੀਜ਼ ਦੀ ਉਹਨੂੰ ਜ਼ਰੂਰਤ ਹੈ ਔਰ ਉਹਦੇ 'ਤੇ ਫੋਕਸ ਕਰੇ ਤਾਂ ਇਹ ਉਹ ਕਾਨੂੰਨ ਕਸ਼ਿਸ਼ ਦਾ ਹਿੱਸਾ ਬਣ ਜਾਂਦਾ ਉਹ ਤੁਹਾਡੇ ਕੋਲ ਆ ਜਾਏਗੀ ਆ ਜਾਏਗੀ ਆ ਜਾਏਗੀ ਖੁਦ ਬਖੁਦ ਆ ਖੁਦ ਬਖੁਦ ਆ ਜਾਏਗੀ ਵਾਹ ਸਰ ਤੁਸੀਂ ਕੋਈ ਚੀਜ਼ ਜਿਹੜੀ ਹੈ ਨਾ ਕੋਈ ਵੀ ਚੀਜ਼ ਅੱਛਾ ਮੈਂ ਇੱਥੇ ਤੁਹਾਡੇ ਨਾਲ ਤੁਹਾਡੇ ਲਾਈਵ ਜਾ ਰਿਹਾ ਸਭ ਕੁਝ ਮੈਂ ਦਾਅਵਾ ਕਰਨੀ ਹੈ ਜੀ ਕਿ ਤੁਹਾਨੂੰ ਜੋ ਚਾਹੀਦਾ ਉਹ 'ਤੇ ਫੋਕਸ ਕਰੋ ਅੱਛਾ ਤੇ ਖੁਦਾ ਦਾ ਸ਼ੁਕਰ ਅਦਾ ਕਰੋ ਤੇ ਇੰਜ ਕਰੋ ਕਿ ਤੁਹਾਡੇ ਕੋਲ ਚੀਜ਼ ਹੈ ਵਾਹ ਬਹੁਤ ਅੱਛੀ ਵੇਖੋ ਜੀ ਕਿੱਡੀ ਖੂਬਸੂਰਤ ਗੱਲ ਉਹਨਾਂ ਨੇ ਕੀਤੀ ਹੈ ਕਿ ਜਿਹੜੀ ਸ਼ਾਇਦ ਤੁਹਾਨੂੰ ਚਾਹੀਦੀ ਹੈ ਉਹਦੇ 'ਤੇ ਫੋਕਸ ਕਰੋ ਔਰ ਉਹਦੇ ਨਾਲ ਨਾਲ ਤੁਸੀਂ ਖੁਦਾ ਦਾ ਸ਼ੁਕਰ ਅਦਾ ਕਰੋ ਕਿਉਂਕਿ ਸ਼ੁਕਰ ਦੇ ਨਾਲ ਜਿਹੜੀ ਨਾ ਚੀਜ਼ ਵੱਧਦੀ ਹੈ ਸ਼ੁਕਰ ਦੇ ਨਾਲ ਜਿਹੜਾ ਹਰ ਜਿਹੜੀ ਤੁਹਾਡੇ ਕੋਲ ਥੋੜ੍ਹ ਹੈ ਨਾ ਉਹਦੇ 'ਚ ਵਾਧਾ ਆਉਂਦਾ ਹੈ ਉਹਦੇ 'ਚ ਤੁਹਾਨੂੰ ਬਿਹਤਰੀ ਆ ਜਾਂਦੀ ਹੈ ਇਹ ਬੜੀ ਗੱਲ ਹੈ ਕਿ ਇਹਦੇ ਨਾਲ ਨਾਲ ਤੁਸੀਂ ਰੱਬ ਦਾ ਸ਼ੁਕਰ ਅਦਾ ਕਰੋ ਸਰ ਮੇਰੇ ਮੈਂ ਇੰਨਾ ਮੇਰਾ ਨਾਲਜ ਇਹਦੇ 'ਤੇ ਕਾਨੂੰਨ ਕਸ਼ਿਸ਼ 'ਤੇ ਕਿ ਮੇਰੇ ਕੋਲ ਕਾਫੀ ਕਿਤਾਬਾਂ ਨੇ ਮਗਰਬ ਦੀਆਂ ਅੱਛਾ ਜਿਹੜੀਆਂ ਮੈਂ ਪੜ੍ਹ ਕੇ ਐਵੇ ਰਾਵਣ ਦਾ ਬਾਰੇ ਨੇ ਫਿਰ ਨਪੋਲੀਅਨ ਹਿੱਲ ਏ ਡੈਲ ਕਾਰਨੇਗੀ ਏ ਫਿਰ ਇਹ ਹਾਂਜੀ ਇਹ ਜਿੰਨੇ ਨੇ ਮੇਰੇ ਕੋਲ ਇਹਨਾਂ ਦੇ ਤਰਜਮੇ ਮੌਜੂਦ ਨੇ ਜੋ ਇਹਨਾਂ ਦਾ ਮਹਿਵਰ ਨੁਕਤਾ ਨਜ਼ਰ ਉਹਦੇ 'ਤੇ ਮੈਨੂੰ ਅਬੂਰ ਅੱਛਾ ਹਾਂਜੀ ਔਰ ਮੈਂ ਕੋਈ ਵੀ ਇਸ ਕੀ ਕਹਿੰਦੇ ਨੇ ਸਾਰੇ ਜਿਹੜੇ ਨੇ ਸਾਰੇ ਕਹਿੰਦੇ ਨੇ ਕਿ ਉਹਦੇ 'ਤੇ ਫੋਕਸ ਉਸ ਚੀਜ਼ ਨੂੰ ਮੰਗੋ ਅਤੇ ਇੰਝ ਹੀ ਸ਼ੁਕਰ ਅਦਾ ਕਰੋ ਅਗਰ ਤੁਹਾਡੇ ਕੋਲ ਨਹੀਂ ਨਾ ਤੁਸੀਂ ਇਹ ਜਿੰਨੀਆਂ ਵਜੂਹਾਤ ਨੇ ਫਿਰ ਕਰ ਤੁਸੀਂ ਮੈਂ ਬਿਮਾਰ ਹਾਂ ਤੁਸੀਂ ਬਿਮਾਰ ਹੋ ਬਿਮਾਰੀ ਅਲੱਗ ਹੈ ਖੁਦਾ ਨੂੰ ਆਖੋ ਕਿ ਮੈਂ ਤੰਦਰੁਸਤ ਹਾਂ ਦਵਾਈ ਉਹਦੀ ਖਾ ਲਓ ਖਾਓ ਲੇਕਿਨ ਉਹਨੂੰ ਲੈ ਕੇ ਨਾ ਬਹਿਰੋ ਤੁਸੀਂ ਸ਼ੁਕਰਗੁਜ਼ਾਰੀ ਕਰੋ ਉਹਦੇ ਸਿਹਤਮੰਦੀ ਦੀ ਤੁਹਾਨੂੰ ਜੋ ਚੀਜ਼ ਚਾਹੀਦੀ ਹੈ ਉਹ ਤੁਸੀਂ ਮਹਿਸੂਸ ਕਰੋ ਮੈਨੂੰ ਡਾਕਟਰ ਸੁਗਰਾ ਸਾਹਿਬ ਚਾਹੀਦੀਆਂ ਸਨ ਤੁਹਾਨੂੰ ਲੱਭ ਗਈਆਂ ਕਿਸਾਨ ਲੱਭੀਆਂ ਮੇਰੀ ਮੇਰੇ 'ਤੇ ਮੇਰਾ ਆਫਿਸ ਦੇ ਵਿੱਚ ਮੇਰਾ ਮੋਬਾਈਲ ਪਿਆ ਸੀ ਅਨਨੋਨ ਨੰਬਰ ਤੋਂ ਕਾਲ ਆਈ ਹੈ ਮੈਂ ਚੁੱਕੀ ਹੈ ਉਹਨਾਂ ਕਿਹਾ ਜੀ ਡਾਕਟਰ ਸਾਹਿਬਾਂ ਨਾਲ ਗੱਲ ਕਰੋ ਅਤੇ ਮੇਰੀਆਂ ਅੱਖਾਂ 'ਚ ਆਂਸੂ ਸਨ ਅਤੇ ਮੈਂ ਰੱਬ ਵੱਲੋਂ ਵੇਖਿਆ ਸੀ ਔਰ ਇਸੇ ਤਰ੍ਹਾਂ ਸਰ ਬੇਸ਼ੁਮਾਰ ਚੀਜ਼ਾਂ ਨੇ ਬਿਲਕੁਲ ਸਹੀ ਜਿਨ੍ਹਾਂ ਦੇ ਉੱਤੇ ਮੈਨੂੰ ਅਬੂਰ ਹੈ ਅਤੇ ਮੈਂ ਬੜੇ ਦਾਅਵੇ ਨਾਲ ਤੁਹਾਨੂੰ ਕਿਹਾ ਤੁਹਾਨੂੰ ਜਿਹੜੀ ਚੀਜ਼ ਚਾਹੀਦੀ ਇਹ ਲੋਕ ਤਾਂ ਨੈਗੇਟਿਵਿਟੀ ਜੀ ਰਹੇ ਨੇ 70% ਨੈਗੇਟਿਵਿਟੀ ਜੀ ਰਹੇ ਨੇ ਅੱਛਾ ਹਾਂਜੀ ਦੇਖੋ ਬੜੀ ਖੂਬਸੂਰਤ ਤੁਸੀਂ ਗੱਲ ਕਰ ਰਹੇ ਹੋ ਔਰ ਕਿ ਬੰਦੇ ਨੂੰ ਨੈਗੇਟਿਵਿਟੀ ਤੋਂ ਬਚਣਾ ਚਾਹੀਦਾ ਔਰ ਪੋਜ਼ਿਟਿਵ ਹੋ ਕੇ ਚੀਜ਼ਾਂ ਦੇ ਜੇ ਉਹ ਚਾਹੀਦਾ ਹੈ ਉਹਦੇ ਲਈ ਉਹ ਸੋਚੇ ਔਰ ਉਹ ਆਪਣੇ ਦਿਲ 'ਚ ਖੁਸ਼ੀ ਲਿਆਏ ਦੂਸਰਿਆਂ ਨੂੰ ਖੁਸ਼ੀ ਵੰਡੇ ਵਾਹ ਦੂਸਰਿਆਂ ਨੂੰ ਖੁਸ਼ੀ ਵੰਡੇ ਆਪਣੇ ਦਿਲ 'ਚ ਖੁਸ਼ੀ ਲਿਆਏ ਔਰ ਚਿਹਰਾ ਹਮੇਸ਼ਾ ਜਿਹੜਾ ਨਾ ਆਪਣਾ ਉਹ ਖੁਸ਼ ਰੱਖੋ ਅਗਰ ਘਰ ਦਾ ਜਿਹੜਾ ਸਰਬਰਾ ਹੈ ਉਹਦਾ ਚਿਹਰਾ ਖੁਸ਼ ਹੈ ਅਤੇ ਸਾਰੇ ਸਾਰੇ ਖੁਸ਼ ਖੁਸ਼ੀਆਂ ਆਉਣਗੀਆਂ ਸਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਉਂ ਲੋਕ ਟੈਨਸ਼ਨ 'ਚ ਨੇ ਮੇਰੇ ਦੇ ਸਭ ਤੋਂ ਵੱਡਾ ਅੱਲਾ ਦਾ ਕਰਮ ਪਤਾ ਕੀ ਹੈ ਜੀ ਜੀ ਮੈਂ ਪੁਰਸਕੂਨ ਹਾਂ ਵਾਹ ਵਾਹ ਮੈਂ ਮੁਤਮਿਨ ਇਸ ਤੋਂ ਵੱਡੀ ਬੜੀ ਸਰ ਮੈਂ ਮੁਤਮਿਨ ਹਾਂ ਮੈਂ ਮੁਤਮਿਨ ਹਾਂ ਮੈਂ ਖੁਸ਼ ਹਾਂ ਇਹ ਬੜੀ ਵੱਡੀ ਗੱਲ ਹੈ ਜੀ ਔਰ ਬਹੁਤ ਘੱਟ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਖੁਸ਼ ਹੈਗੇ ਹਾਂ ਅਸੀਂ ਮੁਤਮਿਨ ਹਾਂ ਅੱਜ ਦੇ ਦੌਰ 'ਚ ਇਤਮਿਨਾਨ 'ਚ ਆ ਜਾਣਾ ਸਰ ਮੈਨੂੰ ਜ਼ਿਹਨੀ ਸਕੂਨ ਹੈ ਦਿਲੀ ਸਕੂਨ ਹੈ ਠੀਕ ਹੈ ਕਿਉਂਕਿ ਜਿਸ ਤਰ੍ਹਾਂ ਲੋਕਾਂ ਦੌੜਾਂ ਲਾਈਆਂ ਨਾ ਮੈਂ ਨਹੀਂ ਉਹ ਲਾਈਆਂ ਵਾਹ ਸਭ ਤੋਂ ਜਿਹੜੀ ਮੇਜਰ ਗੱਲ ਵਾਹ ਵਾਹ ਦਿਸ ਸੈਟੀਸਫਾਈਡ ਲਾਈਫ ਇਜ਼ ਬੈਟਰ ਦੈਨ ਅ ਸਕਸੈਸਫੁਲ ਲਾਈਫ ਬਹੁਤ ਅੱਛਾ ਬਿਕਾਜ਼ ਸਕਸੈਸਫੁਲ ਇਜ਼ ਮੇਜਰਡ ਬਾਏ ਪੀਪਲ ਐਂਡ ਸੈਟੀਸਫਾਈਡ ਮੇਜਰਡ ਬਾਏ ਹਿਜ਼ ਓਨ ਸੋਲ ਮਾਇੰਡ ਐਂਡ ਹਾਰਟ ਸਰ ਤੁਸੀਂ ਲੋਕਾਂ ਵਾਸਤੇ ਸਭ ਕੁਝ ਕਰੋ ਦੇਖੋ ਜੀ ਉਹ ਕਹਿੰਦੇ ਨੇ ਕਿ ਜਿਹੜੀ ਇੱਕ ਮੁਤਮਿਨ ਜ਼ਿੰਦਗੀ ਹੈ ਨਾ ਉਹ ਕਾਮਯਾਬ ਜ਼ਿੰਦਗੀ ਤੋਂ
ਕਿਤੇ ਬਿਹਤਰ ਹੈ। ਇਹੀ ਗੱਲ ਕਹੀ ਨਾ, ਇਹ ਮੈਂ ਗੱਲ ਕਹੀ, ਇਹੀ ਗੱਲ ਇਹਨਾਂ ਨੇ ਕਹੀ ਜੀ ਕਿ ਇੱਕ ਇਤਮਿਨਾਨ ਹਾਸਲ ਕੀਤੀ ਹੋਈ ਜ਼ਿੰਦਗੀ ਔਰ ਇਤਮਿਨਾਨ ਸ਼ੁਦਾ ਜ਼ਿੰਦਗੀ ਜਿਹੜੀ ਹੈ ਉਹ ਕਿਸੇ ਵੀ ਕਾਮਯਾਬੀ ਤੋਂ ਬਿਹਤਰ ਹੈ, ਜਿਹੜੀ ਤੁਸੀਂ ਜਿਹਦੇ ਲਈ ਤੁਸੀਂ ਇੰਨੀ ਸਟਰਗਲ ਕਰਦੇ ਹੋ, ਭੱਜ ਦੌੜ ਕਰਦੇ ਹੋ, ਅੰਦਰ ਨੈਗੇਟਿਵਿਟੀ ਵੀ ਲਿਆਉਂਦੇ ਹੋ ਜਾਂ ਪੋਜ਼ਿਟਿਵਿਟੀ ਲਿਆਉਂਦੇ ਹੋ ਜੋ, ਲੇਕਿਨ ਅਸਲ ਜਿਹੜਾ ਬੰਦੇ ਦਾ ਇਤਮਿਨਾਨ ਜਿਹੜਾ ਹੈ ਉਹ ਹੀ ਉਹਨੂੰ ਪੋਜ਼ਿਟਿਵ ਰੱਖਦਾ ਹੈ ਔਰ ਪੋਜ਼ਿਟਿਵਿਟੀ ਨਾਲ ਹੀ ਇਤਮਿਨਾਨ ਸਰ ਥੋੜ੍ਹੇ ਨੂੰ ਬਹੁਤਾ ਜਾਣਾ। ਵੇਖੋ ਜਿੰਨੀਆਂ ਜ਼ਿਆਦਾ ਜਾਇਦਾਦਾਂ ਨੇ ਲੋਕਾਂ ਦੇ ਕੋਲ, ਗੱਡੀਆਂ ਨੇ, ਓਨੇ ਹੀ ਦਵਾਈਆਂ ਖਾ ਰਹੇ ਨੇ, ਓਨੇ ਗੈਰ ਮੁਤਮਿਨ ਨੇ, ਓਨੇ ਹੀ ਬੇਸਕੂਨ ਨੇ। ਕੀ ਵਜ੍ਹਾ? ਉਹ ਥੋੜ੍ਹੇ ਨੂੰ ਬਹੁਤਾ ਨਹੀਂ ਜਾਣ, ਥੋੜ੍ਹੇ ਨੂੰ ਬਹੁਤਾ ਨਹੀਂ ਜਾਣ। ਤੁਹਾਡਾ ਬੱਚਾ ਹੈ, ਉਹ ਪੜ੍ਹ ਰਿਹਾ, ਤੁਸੀਂ ਉਮੀਦ ਲਾਈਏ 950 ਨੰਬਰ ਦੀ, 950 ਨੰਬਰ ਦੀ, ਜਦੋਂ ਉਹਦੇ ਆਉਣੇ 850, ਤੂੰ ਵੀ ਰੋਣਾ, ਬੱਚੇ ਵੀ ਰੋਣੇ, ਸਾਰੇ ਹੀ ਰੋਣੇ। ਅਤੇ ਜੇ 750 ਦੀ ਉਮੀਦ ਰੱਖੋ ਤਾਂ 850 ਲੈ ਜੇ, ਤੁਸੀਂ ਸਾਰੇ ਖੁਸ਼ ਹੋ ਗਏ ਨਾ। ਬਹੁਤ ਅੱਛੇ, ਪੇਟੀ ਅੰਬਾਂ ਦੀ ਵੰਡਣ ਲੱਗੇ ਸੀ ਤੁਸੀਂ, ਅਤੇ ਉੱਥੋਂ ਵੰਡਦੇ ਵੰਡਦੇ ਅਸੀਂ ਇਤਮਿਨਾਨ ਨਾਲ ਆਏ ਹਾਂ, ਇਤਮਿਨਾਨ ਵੱਲੋਂ ਅਸੀਂ ਕਾਨੂੰਨੇ ਕਸ਼ਿਸ਼ 'ਤੇ ਆਏ ਹਾਂ। ਔਰ ਇਹ ਮੈਂ ਇਹਨਾਂ ਦੀ ਗੱਲ ਤੋਂ ਬੜਾ ਮੁਤਾਸਰ ਹੋਇਆ ਜੀ ਕਿ ਇਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਬੰਦਾ ਆਪਣੇ ਅੰਦਰ ਮਨਫੀ ਸੋਚ ਨਾ ਰੱਖੇ, ਮੁਸਬਤ ਸੋਚ ਰੱਖੇ, ਰੱਬ ਦਾ ਸ਼ੁਕਰ ਅਦਾ ਕਰੇ, ਅਤੇ ਤੁਹਾਨੂੰ ਜੋ ਚਾਹੀਦਾ ਹੋਏਗਾ ਉਹ ਤੁਹਾਨੂੰ ਲੱਭ ਜਾਏਗਾ। ਸਰ ਜਿਹੜੇ ਇਹ ਮਗਰਬ ਵਾਲੇ ਨੇ, ਜਿੰਨੀਆਂ ਇਹਨਾਂ ਦੀਆਂ ਕਿਤਾਬਾਂ ਨੇ ਸੈਲਫ ਹੈਲਪ 'ਤੇ, ਮੇਰੇ ਕੋਲ ਸਾਰੀਆਂ ਨੇ, ਕਾਸਮ ਅਲੀ ਸ਼ਾਹ ਸਾਹਿਬ ਨੇ ਸਾਰੇ, ਜਿੰਨੇ ਮੈਨੂੰ ਇਸ ਨੁਕਤੇ 'ਤੇ ਅਬੂਰ ਹੈ। ਔਰ ਇਹਦਾ ਮਹਿਵਰ ਨੁਕਤਾ ਸ਼ੁਕਰਗੁਜ਼ਾਰੀ, ਮੁਸਬਤ ਸੋਚ, ਥੋੜ੍ਹੇ ਨੂੰ ਬਹੁਤਾ ਜਾਣ ਲਓ, ਅਤੇ ਆਪਣੇ ਜਿਹੜੇ ਛੋਟੇ ਛੋਟੀਆਂ ਖੁਸ਼ੀਆਂ ਨੇ ਇਹਨਾਂ ਨੂੰ ਇਕੱਠਿਆਂ ਕਰਕੇ ਗੁਲਦਸਤਾ ਬਣਾ ਲਓ। ਅੱਛਾ, ਜਦੋਂ ਤੁਸੀਂ ਇਹ ਸਮਝਦੇ ਹੋ ਕਿ ਵੀ ਇਹ ਚੀਜ਼ ਮੇਰਾ ਹੱਕ ਹੈ ਔਰ ਮੈਨੂੰ ਮੇਰਾ ਹੱਕ ਨਹੀਂ ਮਿਲ ਰਿਹਾ, ਠੀਕ ਹੈ, ਅਤੇ ਇਹ ਜਿਹੜੀ ਬੇਇਤਮਿਨਾਨੀ ਹੈ ਇਹਦੇ ਤੋਂ ਕਿਸ ਤਰ੍ਹਾਂ, ਮੈਂ ਸਾਡੇ ਬਹੁਤ ਸਾਰੇ ਮਿੱਤਰ ਸੁਣਦੇ ਹੋਣਗੇ, ਉਹਨਾਂ ਨੂੰ ਵੀ ਸਾਡੇ ਕੋਲ ਹੁਣ ਅੱਜ ਇਹ ਮੌਜੂ ਜੋ ਇਹਨਾਂ ਨੇ ਛੇੜਿਆ ਔਰ ਬਹੁਤ ਸਾਰੇ ਇਹਨਾਂ ਨੇ ਵੱਡੇ ਲਿਖਾਰੀਆਂ ਨੂੰ ਪੜ੍ਹਿਆ ਇਸ ਮੌਜੂ 'ਤੇ, ਹਾਂਜੀ, ਅਤੇ ਉਹ ਜਿਹੜੀ ਤੁਹਾਡਾ ਜਿੱਥੇ ਹੱਕ ਤਲਫੀ ਹੋਈ ਹੈ, ਹਾਂਜੀ, ਆਪਣਾ ਹੱਕ ਲੈਣ ਲਈ ਜਿਹੜੀ ਬੇਇਤਮਿਨਾਨੀ ਤੁਹਾਡੇ ਅੰਦਰ ਪੈਦਾ ਹੋ ਜਾਂਦੀ ਹੈ, ਜਾਂ ਤੁਸੀਂ ਖੁਦ ਅਜ਼ਿਊਮ ਕਰ ਲੈਂਦੇ ਹੋ ਕਿ ਯਾਰ ਮੈਂ ਇਸ ਚੀਜ਼ ਦਾ ਹੱਕਦਾਰ ਹਾਂ, ਭਾਵੇਂ ਨਾ ਹੋਵੋ, ਠੀਕ ਹੈ, ਅਤੇ ਜਾਂ ਹੋਵੋ, ਉਸ ਬੇਇਤਮਿਨਾਨੀ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ? ਸਰ ਜਿਹੜੀ ਕੁਦਰਤ ਹੈ ਨਾ, ਉਹ ਬੜਾ ਅੱਛਾ ਇਨਸਾਫ ਕਰਦੀ, ਠੀਕ ਹੈ, ਅਗਰ ਤੁਸੀਂ ਥੋੜ੍ਹਾ ਜਿਹਾ ਆਪਣੇ ਦਿਲ ਨੂੰ ਮੁਤਮਿਨ ਕਰਕੇ ਕਦੀ ਤੁਸੀਂ ਕੁਦਰਤ 'ਤੇ ਚੀਜ਼ ਛੱਡ ਕੇ ਵੇਖੋ ਕਿ ਉਹਨੇ ਸੋ ਕੀਤਾ ਸਹੀ ਕੀਤਾ, ਅਗਰ ਤੁਹਾਡਾ ਜ਼ਿਆਦਤੀ ਵੀ ਹੈ ਨਾ, ਉਹਨੂੰ ਵੀ ਲੱਭਦਾ ਜ਼ਿਆਦਤੀ, ਅਤੇ ਤੁਸੀਂ ਉਹਨੂੰ ਛੱਡ ਦਿਓ ਕੁਦਰਤ ਦੇ ਉੱਤੇ, ਜਿਹੜਾ ਉਹ ਇੰਤਕਾਮ ਲਏਗੀ ਨਾ ਤੁਹਾਡੀ ਸੋਚ 'ਚ ਵੀ ਨਹੀਂ, ਬਹੁਤ ਅੱਛਾ, ਅਤੇ ਤੁਸੀਂ ਮੁਤਮਿਨ ਹੋ ਜਾਓਗੇ। ਹਾਂ ਸਰ, ਇਸ ਲਿਹਾਜ਼ ਨਾਲ ਛੱਡਣਾ ਕਿ ਤੁਸੀਂ ਮੁਤਮਿਨ ਹੋ ਗਏ, ਤੂੰ ਇਹ ਯਾਲਾ ਤੇਰਾ ਕੰਮ ਹੈ, ਮੈਂ ਸਾਡਾ ਕੰਮ ਹੀ ਨਹੀਂ ਇਹ, ਮੈਂ ਮਾੜਾ ਨਾ, ਅਤੇ ਇਹ ਹੁਣ ਤੂੰ ਇਨਸਾਫ ਕਰਨਾ, ਅਤੇ ਸਰ ਮੇਰੇ ਕੋਲ ਲਿਖਵਾ ਲਓ ਡੇਟ ਪਾ ਲਓ, ਅਤੇ ਜੇ ਉਹਦੇ ਇਨਸਾਫ 'ਤੇ ਜਾਈਏ ਨਾ, ਅਤੇ ਉਹ ਤਾਂ ਉੱਥੇ ਤਾਂ ਹੈ ਨਾ ਕੈਦਲ ਕਰੇ ਅਤੇ ਥਰ ਥਰ ਕੰਬਣ, ਲੇਕਿਨ ਜਿਹੜੀ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ, ਮੈਂ ਉਹਦੀ ਗੱਲ ਕਰ, ਤੁਹਾਨੂੰ ਕੋਈ ਹੱਕ ਨਹੀਂ ਮਿਲਿਆ, ਤੁਹਾਨੂੰ ਕੋਈ ਜਾਇਦਾਦ 'ਚੋਂ ਹੱਕ ਨਹੀਂ ਮਿਲਿਆ, ਤੁਹਾਨੂੰ ਕਿ ਜੇ ਤੁਹਾਨੂੰ ਦਿਲ ਨੂੰ ਛੋਟੀਏ, ਜਿਸ ਚੀਜ਼ ਨੇ ਤੁਹਾਨੂੰ ਬੇਚੈਨੀ ਲਾਈ ਹੈ, ਉਸ ਬੇਚੈਨੀ ਨੂੰ ਉਹਦੇ ਹਵਾਲੇ ਕਰੋ ਨਾ, ਉਹਦੇ ਹਵਾਲੇ, ਫਿਰ ਉਹ ਸਮਝੋ ਕਿ ਤੁਸੀਂ ਮੁਤਮਿਨ ਹੋ ਗਏ, ਅਤੇ ਉਹ ਜਿਹੜਾ ਫਿਰ ਲੈਂਦਾ ਨਾ ਕੁਦਰਤ, ਸਰ ਕੁਦਰਤ ਜਿਹੜਾ ਧੋਖਾ ਹੈ ਨਾ ਜਾਂ ਬੇਈਮਾਨੀ, ਇਹ ਬੜਾ, ਇਹਦਾ ਪ੍ਰੋਸੈਸ ਬੜਾ ਆਲ ਹੈ, ਇਹ ਜਿੱਥੋਂ ਉੱਠਦੀ ਉੱਥੇ ਪੈਂਦੀ। ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਅੱਛੇ। ਸਰ ਤੁਸੀਂ ਮੈਂ ਨਹੀਂ ਇਨਸਾਫ ਕਰ ਸਕਦੇ, ਨਹੀਂ ਕਰ ਸਕਦੇ ਜੀ, ਇਹ ਉਹਦੀ ਜ਼ਾਤ ਦਾ, ਅਤੇ ਇਹ ਜਿਹੜੇ ਲੋਕ ਫੌਰਨ ਬਦਲਾ ਲੈਣਾ ਸ਼ੁਰੂ ਕਰ ਦਿੰਦੇ ਨੇ, ਬੇਚੈਨੀ ਤਾਂ ਤਦੇ ਹੀ ਖਤਮ ਹੁੰਦੀ ਹੈ ਨਾ, ਮੇਰੀ ਗੱਲ, ਅਸੀਂ ਪਾਣੀ ਲਾਉਣ ਤੋਂ ਬੰਦਾ ਮਾਰ ਦਈਦਾ ਜੀ। ਸਰ ਅਸੀਂ ਉੱਥੋਂ ਚੱਲੇ ਹਾਂ ਤਲਵੰਡੀ ਪਿੰਡਰਾਂ ਤੋਂ, ਅਸੀਂ ਚੱਲੇ ਹਾਂ ਨਾ, ਮੈਂ ਆਪਣਾ ਜਦੋਂ ਆਉਣ ਜਾਣ ਦਾ ਆਪਣੇ ਮੀਆਂ ਦੇ ਆਪਣੇ ਬੇਟੇ ਦੇ ਸਪੁਰਦ ਕੀਤਾ, ਅਤੇ ਮੇਰੀ ਬੇਚੈਨੀ ਖਤਮ ਹੋ ਗਈ ਨਾ, ਮੈਂ ਤਾਂ ਆਰਾਮ ਨਾਲ ਆਈ ਹਾਂ। ਤੁਸੀਂ ਫਿਰ ਸ਼ਾਇਰੀ ਕਰਦੇ ਆਏ ਹੋ, ਤੁਸੀਂ ਆਪਣੀ ਬੇਚੈਨੀ ਉਹਨੂੰ ਦਿਓ ਨਾ, ਵਾਹ, ਤੁਸੀਂ ਇੱਕ ਪਾਸੇ ਹੋ ਜਾਓ, ਬਿਲਕੁਲ ਸਹੀ ਹੈ। ਚਲੋ ਜੀ, ਆਈਏ ਸ਼ਾਇਰੀ ਦੇ ਉੱਤੇ, ਆ ਜਾਈਏ ਜੀ ਫਿਰ ਅੱਗੋਂ ਤੁਹਾਡੀ ਸ਼ਾਇਰੀ, ਅੰਬ ਵਾਲੀ ਨਜ਼ਮ ਮੁਕਾ ਲਓ, ਅੰਬ ਵਾਲੀ ਮੁਕਾ ਦਿੰਦੇ ਹਾਂ ਤੁਹਾਨੂੰ। ਹਾਂਜੀ, ਜਾਂ ਅਸੀਂ ਤੁਹਾਡੀ ਗਜ਼ਲ ਬਰੀ ਸਾਹਿਬ ਕੋਲੋਂ ਨਾ ਸੁਣੀ, ਉਹਦੇ ਵਿੱਚ ਕੋਈ ਹੋਰ ਚੀਜ਼ ਲੱਭ ਲਓ ਤੁਸੀਂ। ਇੱਕ ਫਰਮਾਇਸ਼ ਸੀ ਆਈ ਕਰੋਨਾ ਦੇ ਹਵਾਲੇ ਨਾਲ, ਬਹੁਤ ਲੋਕਾਂ ਨੇ ਕਿਹਾ ਕਿ ਲਿਖੋ, ਉਹ ਵੀ ਮੈਂ ਜ਼ਰਾ ਉਹਨੇ ਜੇ ਤੁਸੀਂ ਉਹ ਲੱਭ ਲਓ, ਹਾਂਜੀ ਲੱਭੀ ਹੈ, ਤੁਸੀਂ ਬਿਸਮਿਲ੍ਲਾ ਸਜਾਦ ਬਰੀ ਸਾਹਿਬ ਕੋਲੋਂ ਇੱਕ ਹੋਰ ਗੀਤ ਸੁਣਨੇ ਆ ਜੀ। ਠੀਕ ਹੈ ਜੀ, ਬਰੀ ਸਾਹਿਬ ਕੀ ਸੁਣਾ ਰਹੇ ਹੋ ਸਾਨੂੰ ਤੁਸੀਂ? ਸਰ ਤਾਰਾ ਮੁਨੀਰ ਬਸਰਾ ਸਾਹਿਬਾ ਦੀ ਬਹੁਤ ਖੂਬਸੂਰਤ ਗਜ਼ਲ ਹੈ ਪੰਜਾਬੀ ਦੀ, ਖੁੱਲ੍ਹਾ ਦਿਲ ਅਤੇ ਖੁੱਲ੍ਹੀਆਂ ਬਾਹਾਂ, ਦਿਲ ਨਾਲ ਤੱਕਦੀਆਂ ਤੇਰੀਆਂ ਰਾਵਾਂ। ਹਾਂਜੀ
ਖੁੱਲੀਆਂ ਬਾਹਾਂ ਖੁੱਲਿਆ ਦਿਲ ਤੇ ਖੁੱਲੀਆਂ ਬਾਹਾਂ ਖੁੱਲਾ ਦਿਲ ਤੇ ਖੁੱਲੀਆਂ ਬਾਹਾਂ ਦਿਲ ਨਾਲ ਤੱਕਦੀਆਂ ਤੇਰੀਆਂ ਰਾਵਾਂ ਖੁੱਲਾ ਦਿਲ ਬਹੁਤ ਅੱਛਾ ਜੀ, ਖੁੱਲ੍ਹਾ ਦਿਲ ਅਤੇ ਖੁੱਲ੍ਹੀਆਂ ਬਾਹਾਂ ਅਤੇ ਕਲਾਮ ਤੁਹਾਡਾ ਬਹੁਤ ਹੀ ਖੂਬਸੂਰਤ ਹੈ। ਗੱਲਾਂ ਤੁਸੀਂ ਉਸ ਤੋਂ ਵੀ ਸੋਹਣੀਆਂ ਕੀਤੀਆਂ। ਫਿਰ ਜਿਸ ਇਲਮ ਦੇ ਹਵਾਲੇ ਨਾਲ ਤੁਸੀਂ ਸਾਨੂੰ ਦੱਸਿਆ, ਕਾਨੂੰਨ ਕਸ਼ਿਸ਼ ਦੇ ਹਵਾਲੇ ਨਾਲ, ਉਹ ਵੀ ਬੜਾ ਅੱਛਾ ਲੱਗਿਆ। ਮਿੱਤਰਾਂ ਦੇ ਕਮੈਂਟਸ ਉੱਤੇ ਆ ਰਹੇ ਨੇ ਔਰ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਵੀ ਤੁਸੀਂ ਇਹਨਾਂ ਗੱਲਾਂ ਨੂੰ ਸੁਣੋ ਔਰ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ ਉਸ ਗੱਲ ਨੂੰ ਮਾਣੋ, ਜਾਣੋ ਅਤੇ ਸਿਆਣੋ, ਕਿਉਂਕਿ ਉਹਦੇ ਵਿੱਚ ਬੜੀ ਡੈਪਥ ਹੈ, ਉਹਦੇ 'ਚ ਤੁਹਾਨੂੰ ਸਕੂਨ ਹੈ। ਅੱਜ ਦੁਨੀਆ 'ਚ ਸਭ ਤੋਂ ਜਿਹੜੀ ਔਖੀ ਅਤੇ ਮਹਿੰਗੀ ਚੀਜ਼ ਹੈ ਨਾ, ਉਹ ਸਕੂਨ ਹੀ ਹੈ ਜਿਹੜਾ ਨਹੀਂ ਲੱਭਦਾ। ਸਰ ਤੁਸੀਂ ਔਖੀ ਅਤੇ ਮਹਿੰਗੀ ਕਿਹਾ ਨਾ, ਮੈਂ ਇਹਨੂੰ ਸਭ ਤੋਂ ਸਸਤੀ ਕਹਿੰਦੀ। ਉਹ ਅਸੀਂ ਕਰ ਲਈ ਹੈ ਨਾ ਮਹਿੰਗੀ, ਕਰ ਲਈ ਹੈ। ਅਸੀਂ ਸਮਝਦੇ ਹਾਂ ਕਿ ਸ਼ਾਇਦ ਦਵਾਈਆਂ 'ਚ, ਸ਼ਾਇਦ ਪੈਸੇ ਨਾਲ, ਸ਼ਾਇਦ ਕਿਸੇ ਅਹੁਦੇ ਨਾਲ, ਸ਼ਾਇਦ ਰੁਤਬੇ ਨਾਲ, ਜਾਇਦਾਦ ਨਾਲ, ਮਰਤਬੇ ਨਾਲ, ਹਾਲਾਂਕਿ ਇਹ ਸਿਰਫ ਔਰ ਸਿਰਫ ਜ਼ਿਹਨ 'ਚੋਂ
ਇੱਕ ਚੂੰਡੀ ਜਿਹੜੀ ਕੱਢ ਕੇ ਬਾਹਰ ਸੁੱਟਣ ਵਾਲੀ ਗੱਲ ਹੈ ਸਰ। ਮੈਂ ਤੁਹਾਡੀ ਗੱਲ, ਮੈਂ ਇਹਨੂੰ ਇਬਾਦਤ ਦਾ ਦਰਜਾ ਦੇ ਕੇ ਨਾ, ਬਹੁਤ ਜ਼ਿਆਦਾ ਘਰ ਬੀਬੀਆਂ ਨੇ ਉਹਨਾਂ ਨਾਲ ਮੇਰੇ 'ਤੇ ਟੈਲੀਫੋਨ 'ਤੇ ਰਾਬਤਾ ਹੈ, ਇੰਨਾ ਇੰਨਾ ਰਿਜ਼ਕ ਮਾਲ ਦੌਲਤ 'ਤੇ ਕਿ ਉਹਨਾਂ ਨੂੰ ਪਤਾ ਹੀ ਨਹੀਂ, ਲੇਕਿਨ ਇੰਨੀ ਇੰਨੀਆਂ ਟੈਨਸ਼ਨ 'ਚ ਮੁਬਤਲਾ ਨੇ, ਸਹੀ ਬਾਤ ਹੈ, ਇੰਨੀ ਇੰਨੀਆਂ ਬਿਮਾਰੀਆਂ 'ਚ ਮੁਬਤਲਾ ਨੇ, ਉਹ ਦੋ ਚਾਰ ਪੰਜ ਨੇ ਜਿਨ੍ਹਾਂ ਦਾ ਮੈਂ ਇਸੇ ਤਰ੍ਹਾਂ ਟੈਲੀਫੋਨ 'ਤੇ ਜਿਹੜਾ ਨਾ ਉਹ ਇਲਾਜ ਕੀਤਾ, ਉਹਨਾਂ ਨੂੰ ਦੱਸਿਆ, ਬਹੁਤ ਅੱਛੇ, ਉਹਨਾਂ ਨੂੰ ਦੱਸਿਆ ਕਿ ਸਕੂਨ ਜਿਹੜਾ ਜਿਨ੍ਹਾਂ ਦੇ ਕੋਲ ਨਹੀਂ ਉਹ ਤੇ ਸਕੂਨ ਲੱਭਣਗੇ ਸਾਡੇ ਕੋਲ ਹੋਏ, ਤੇ ਜਿਨ੍ਹਾਂ ਕੋਲ ਬਹੁਤ ਹੈ ਉਹ ਬਹੁਤੇ ਮਰਨ ਡਏ ਨੇ। ਬਿਲਕੁਲ ਸਹੀ ਹੈ ਸਰ, ਮੈਂ ਇਸ ਚੀਜ਼ ਨੂੰ ਇਬਾਦਤ ਦਾ ਦਰਜਾ ਦਿੰਦੀ ਹਾਂ। ਬੜੀ ਗੱਲ ਹੈ ਜੀ, ਇਹ ਹੈ ਹੀ ਇਬਾਦਤ ਹੈ ਜੀ। ਤੇ ਟੈਲੀਫੋਨ ਤੇ ਤੁਸੀਂ ਯਕੀਨ ਨਹੀਂ ਕਰਨਾ, ਕਰੋੜਪਤੀ ਬੰਦੇ ਨੇ ਜਿਹੜੇ ਕਿ ਮੈਂ ਬਹੁਤ ਗੁਨਾਹਗਾਰ ਹਾਂ, ਉਹ ਮੈਨੂੰ ਇੱਕ ਦਿਨ ਐਸੇ ਐਸੇ ਦੇ ਰਹੇ ਸਨ ਦੁਆਵਾਂ ਕਿ ਸਨ ਨਾਲ ਰੋਣ ਡਏ ਸਨ, ਸਿਰਫ ਜਸਟ ਮੇਰੀਆਂ ਦੋ ਗੱਲਾਂ ਨੇ। ਕਿਹੜੀਆਂ ਜੀ ਦੱਸੋ ਸਰ? ਮੈਂ ਹੁਣ ਇੱਥੇ ਤੁਹਾਡੇ ਸਾਹਮਣੇ ਕਰ ਦੇਣੀ ਆ ਗੱਲ। ਨਹੀਂ ਕਰੋ ਜੀ, ਸਾਡੇ ਮਿੱਤਰ ਸੁਣਦੇ ਪਏ ਨੇ, ਤਾਂ ਕਿ ਮੈਂ ਇੱਕ ਦੁਕਾਨ 'ਚ ਗਈ ਸਾਂ। ਅੱਛਾ, ਕਰੋੜਪਤੀ ਨੇ। ਅੱਛਾ ਜੀ, ਸਾਡੇ ਯਾਨੀ ਜ਼ਿਲ੍ਹੇ ਦੀ ਵੱਡੀ ਤਰੀਨ ਉਹ ਦੁਕਾਨ ਨਾਲ। ਅੱਛਾ ਜੀ, ਮੈਂ ਇੱਕ ਵਾਰੀ ਵੀ ਗਈ ਹਾਂ ਅਤੇ ਉਹ ਬੰਦਾ ਰੋ ਰਿਹਾ ਸੀ। ਅੱਛਾ, ਮੈਂ ਉਹਦੇ ਫਿਰ ਦੁਕਾਨ ਦਾ ਮਾਲਕ ਕੀ ਆ? ਮਾਲਕ ਰੋ ਰਿਹਾ ਸੀ, ਉਹ ਮੈਂ ਵਰਕਰ ਗਿਣੇ ਸ਼ਾਇਦ 32-33 ਵਰਕਰ ਸਨ। ਅੱਛਾ, ਲੇਕਿਨ ਉਹ ਰੋ ਰਿਹਾ ਸੀ, ਗੱਲਾਂ ਟੈਲੀਫੋਨ 'ਤੇ ਕਰਦਾ ਸੀ, ਰੋ ਰਿਹਾ ਸੀ। ਉਹਦਾ ਬਾਪ ਰੀਸੈਂਟਲੀ ਫੌਤ ਹੋਇਆ ਅਤੇ ਬੀਬੀਆਂ ਬੈਠੀਆਂ ਸਨ ਇਹਦੇ ਅਫਸੋਸ ਵਾਸਤੇ। ਗੱਲ ਮੈਂ ਪਹਿਲੀ ਵਾਰੀ ਸ਼ੇਅਰ ਕਰਨ ਲੱਗੀ ਅਤੇ ਉਹ ਰੋ ਰਿਹਾ ਸੀ ਮੁਸਲਸਲ। ਮੈਂ ਉਹਨੂੰ ਬਿੱਲ ਫੜਾਇਆ ਆਪਣਾ, ਅਤੇ ਸਰ ਉਹਨੇ ਨਾ ਮੈਨੂੰ 25 ਰੁਪਈਏ ਵਾਪਸ ਕਰਨੇ ਸਨ। ਅੱਛਾ, ਉਹਨੇ ਯਾਨੀ ਉਹ ਜ਼ਿਆਦਾ ਮੈਨੂੰ 25 ਰੁਪਈਏ ਦਿੱਤੇ ਨੇ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਨਾਲ ਬੇਦਿਲੀ ਨਾ, ਹਾਲਾਂਕਿ ਉਹ 25 ਰੁਪਈਏ ਉਹਦੇ ਬਣਦੇ ਸਨ। ਮੈਂ ਉੱਥੋਂ ਅੰਦਾਜ਼ਾ ਲਾਇਆ ਕਿ ਮੈਂ ਬੰਦਾ ਡਿਸਟਰਬ ਜ਼ਹਿਨੀ ਤੌਰ 'ਤੇ, ਸਹੀ ਹੈ, ਇੰਨਾ ਕਰੋੜਪਤੀ ਹੋ ਕਰੋੜਪਤੀ ਹੋ ਕੇ, ਔਰ ਉਹ ਗੱਲ ਕਰ ਰਿਹਾ ਸੀ ਕਿ ਫਲਾਣੀ ਜਗ੍ਹਾ ਦਾ ਅਸਾਂ ਇੰਨੇ ਦੀ ਲਈ ਸੀ ਅਤੇ ਹੁਣ ਅਸਾਂ ਸ਼ੁਗਲੋ ਸ਼ੁਗਲੀ 14 ਕਰੋੜ ਮੰਗਿਆ ਅਤੇ ਉਹਨਾਂ ਸਾਨੂੰ 14 ਕਰੋੜ ਦੇ ਦਿੱਤਾ। ਅੱਛਾ, ਇੱਕ ਚੀਜ਼ ਦੀ ਗੱਲ ਬੇਸ਼ੁਮਾਰ ਸੀ ਉਹਦੇ ਕੋਲ। ਸਰ ਜਿਸ ਦਿਨ ਮੈਂ ਦੂਸਰੀ ਕਿਤਾਬ ਵਸੂਲ ਕਰਨੀ ਸੀ ਨਾ, ਇੱਥੋਂ ਫੋਨ ਗਿਆ, ਮੈਂ ਅਸੀਂ ਕਰਨ ਗਏ ਹਾਂ, ਕੁਝ ਚੀਜ਼ਾਂ ਮੈਂ ਲੈਣੀਆਂ ਸਨ ਕੱਪੜੇ ਦੀ ਦੁਕਾਨ 'ਤੇ, ਮੈਂ ਗਈ ਹਾਂ, ਉਹ ਬੰਦਾ ਫਿਰ ਜ਼ਾਰੋ ਕਤਾਰ ਰੋਣ ਡਿਆ ਸੀ। ਮੈਂ ਸਾਰੀ ਜੱਜਮੈਂਟ ਕੀਤੀ ਹੈ ਕਿ ਉਹਦੇ ਵਰਕਰ ਜਿਹੜੇ ਨਾ ਉਹ ਢਿੱਲੇ ਪਏ ਨੇ ਉਸ ਬੰਦੇ ਦੇ ਰੋਣ ਦੀ ਵਜ੍ਹਾ ਤੋਂ। ਅੱਛਾ ਸਰ, ਡੀਪਲੀ ਗੌਰ ਕਰੋ, ਬਹੁਤ ਅੱਛੀ ਗੱਲ ਤੁਸੀਂ ਕੀਤੀ ਹੈ ਜੀ। ਮੈਂ ਉੱਥੇ ਆਪਣਾ ਬਿੱਲ ਕਰਾਉਣਾ ਸੀ ਨਾ ਅਤੇ ਮੈਂ ਆਪਣਾ ਬਿੱਲ ਨਹੀਂ ਕਰਾਇਆ, ਮੈਂ ਖਲੋਤੀ ਰਹੀ ਹਾਂ, ਉਹ ਲੋਕਾਂ ਨੇ ਬਿੱਲ ਕਰਦਾ ਰਿਹਾ, ਜ਼ਾਰੋ ਕਤਾਰ ਰੋਂਦਾ ਰਿਹਾ, ਫੋਨ ਉਹਨੇ ਲਾਇਆ, ਕਾਨਾ ਲਾਇਆ, ਕਿਸੇ ਨੂੰ ਪੈਸੇ ਦਰ ਦੇ, ਮੈਂ ਕਰਾ ਕੇ ਮੈਂ ਕਿਹਾ ਭਾਈ ਇਹ ਮੇਰਾ ਬਿੱਲ ਕਰਿਓ, ਬਿੱਲ ਕੀਤਾ, ਮੈਂ ਕਿਹਾ ਭਾਈ ਕੀ ਮਸਲਾ ਤੁਹਾਨੂੰ? ਮੈਂ ਕਿਹਾ ਮੈਂ 2 ਮਹੀਨੇ ਪਹਿਲਾਂ ਹੀ ਹੱਥਾਂ ਵਿੱਚ, ਤੁਹਾਨੂੰ ਨਹੀਂ ਪਤਾ 32 ਬੰਦੇ ਤੁਹਾਡੇ ਥੱਲੇ ਕੰਮ ਕਰਨ ਡੇ, ਉਹ ਤੁਸੀਂ ਤਾਂ ਵੀਕ ਹੋ ਗਏ ਹੋ, ਇੰਨਾ ਵੱਡਾ ਤੁਹਾਡਾ ਕਾਰੋਬਾਰ ਹੈ। ਮੈਂ ਮਸਲਾ ਕੀ ਹੈ? ਮੇਰਾ ਵਾਲਦ ਫੌਤ ਹੋ ਗਿਆ। ਅੱਛਾ, ਅਤੇ ਮੈਂ ਜਿਹੜਾ ਇੰਨਾ ਕੋਈ ਛੱਡ ਕੇ ਗਏ ਨੇ, 2.5-3 ਮਹੀਨੇ ਹੋਏ ਤੁਸੀਂ ਰੋਈ ਜਾਣ ਡੇ, ਮਤਲਬ ਤਾਂ ਆਉਂਦਾ 3 ਦਿਨ ਰੋਵੋ, ਬਾਅਦ 'ਚ ਆਪਣੇ ਕੰਮਾਂ 'ਚ ਜੁੱਟ ਜਾਓ, ਤੁਹਾਡਾ ਤਾਂ ਕਾਰੋਬਾਰ ਤਬਾਹ ਹੋ ਜਾਣਾ। 25 ਰੁਪਈਏ ਤੁਸੀਂ ਉਦਨ ਦੇ ਮੈਨੂੰ ਵੱਧ ਦਿੱਤੇ ਨੇ, 160 ਅੱਜ ਫਿਰ ਉਹਨੇ ਮੈਨੂੰ ਜ਼ਿਆਦਾ ਦੇ ਦਿੱਤੇ। ਮੈਂ ਕਿਹਾ ਇਹਨਾਂ ਦੇ ਕਾਰੋਬਾਰ ਨੇ ਲਾਸਟ 'ਚ ਤੁਰ ਜਾਣਾ। ਇਹ ਮੇਰੀ ਬੇਟੀ ਦਾ ਰੀਸੈਂਟਲੀ ਰਿਸ਼ਤਾ ਮੇਰੀ ਭਰਜਾਈ ਨੇ ਛੱਡ ਦਿੱਤਾ, ਅਤੇ ਮੈਂ ਭਾਈ ਸਾਹਿਬ ਉਹ ਛੱਤ ਡਿੱਗ ਪੈਣ ਲੱਗੀ ਕਿ ਸਮਾਨ ਡਿੱਗ ਪੈਣ ਲੱਗਾ, ਕੀ ਉਹ ਚੱਲਾ? ਸਹੀ, ਕਹਿੰਦੇ ਕਿਉਂ ਬਾਜੀ? ਮੈਂ ਬਹਿ ਜਾਓ ਇੱਥੇ। ਸਰ ਮੈਂ ਉਹਨਾਂ 10 ਮਿੰਟ ਗੱਲ ਕੀਤੀ, ਕਾਸ਼ ਕੋਈ ਕੈਮਰਾ ਉੱਤੇ ਲੱਗਾ ਹੁੰਦਾ, ਉਸ ਬੰਦੇ ਦਾ ਉੱਥੇ ਰੰਗ ਬਦਲ ਗਿਆ, ਚਿਹਰਾ ਬਦਲ ਗਿਆ, ਉਹਦੇ ਮੂੰਹ 'ਚੋਂ ਕੀ ਲਫ਼ਜ਼ ਨਿਕਲੇ ਨੇ? ਉਹਨਾਂ ਕਹਿੰਦਾ ਤੁਸੀਂ ਮੇਰਾ ਦਿਲ ਜਿੱਤ ਲਿਆ, ਤੁਸੀਂ ਮੈਨੂੰ ਮੁਸੀਬਤ 'ਚੋਂ ਕੱਢ ਦਿੱਤਾ। ਕਿਆ ਬਾਤ! ਮੈਂ ਕਿਹਾ ਭਾਈ ਸਾਹਿਬ ਜਿਹੜਾ ਤੁਹਾਡਾ ਪਾਈਪ ਸੀ ਨਾ ਸਪਲਾਈ ਵਾਲਾ, ਉਹਦੇ ਵਿੱਚ ਗੁੰਝਲ ਆ ਗਈ, ਕਚਰਾ ਆਇਆ ਸੀ, ਗੁੰਝਲ ਆ ਗਈ ਸੀ। ਫਿਰ ਸਰ ਮੈਂ ਮੁਸਲਸਲ ਉਸ ਬੰਦੇ ਨਾਲ ਰਾਬਤਾ ਕੀਤਾ, ਆਪਣੀਆਂ ਕਿਤਾਬਾਂ ਭੇਜੀਆਂ, ਮਿਠਾਈ ਭੇਜੀ ਹੈ, ਮੈਂ ਕਿਹਾ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ। ਠੀਕ ਹੈ, ਫਿਰ ਫੋਨ ਉਹ ਵੀ ਮੈਨੂੰ ਕਰਦਾ ਰਿਹਾ, ਮੈਂ ਵੀ ਉਹਨੂੰ ਕਰਦੀ ਰਿਹਾ, ਘਰਦਿਆਂ ਆਖਣਾ ਕਿ ਸਾਨੂੰ ਗੱਲ ਨਹੀਂ ਦੱਸੀ ਹੈ, ਪ੍ਰੋਗਰਾਮ ਦੇ ਜ਼ਰੀਏ ਕੀਤੀ, ਲੇਕਿਨ ਮੈਂ ਨੇਕੀ ਕੀਤੀ, ਮੈਂ ਉਹਦਾ ਕਰੋੜਾਂ ਦਾ ਕਾਰੋਬਾਰ ਬਚਾਇਆ। ਉਹ ਬੰਦਾ ਜਿਹੜਾ ਵਾਕ 'ਤੇ ਜਾਂਦਾ ਸੀ ਤਾਂ ਰੋਂਦਾ ਸੀ, ਅਗਲੇ ਦਿਨ ਉਹਨਾਂ ਕਿਹਾ ਕਿ ਤੁਸੀਂ ਅੱਜ ਵਾਕ 'ਤੇ ਗਏ ਤਾਂ ਰੋਣ ਹੀ ਨਹੀਂ ਡੇ। ਠੀਕ, ਉਹਨਾਂ ਇੱਕ ਫਰਿਸ਼ਤਾ ਆਇਆ ਸੀ, ਅੱਛਾ, ਮੈਨੂੰ ਖਲਾਸ ਕਰ ਗਏ, ਹੁਣ ਨਹੀਂ ਮੈਂ ਰੋਣਾ, ਮਕਾਨ ਬਣ ਰਿਹਾ, ਉਹ ਦਿਲਚਸਪੀ ਕੋਈ ਨਹੀਂ। ਮੈਂ ਕਿਹਾ ਜਿਹੜਾ ਤੂੰ 2 ਵਾਰ ਮੈਨੂੰ ਬਕਾਇਆ ਜ਼ਿਆਦਾ ਦਿੱਤਾ ਨਾ, ਤਾਂ ਮੈਨੂੰ ਜ਼ਾਹਰ ਹੁੰਦਾ, ਮੈਂ ਕਿਹਾ ਜਿਹੜਾ ਤੇਰੇ ਮਕਾਨ ਬਣਦਾ ਉਹਦੇ ਦਿਲਚਸਪੀ ਲੈ, ਸ਼ਾਮ ਨੂੰ ਮਜ਼ਦੂਰਾਂ ਨੂੰ ਪੈਸੇ ਦਿਆ ਕਰ ਗਿਣ ਕੇ, ਵੱਧ ਨਾ ਕਿਸੇ ਦਿਆ ਕਰ, ਤੁਹਾਡਾ ਕਾਰੋਬਾਰ ਤਬਾਹ ਹੋ ਜਾਣਾ। ਠੀਕ ਹੈ, ਠੀਕ ਹੈ ਸਰ, ਮੈਂ ਉਹਨੂੰ ਕਿਹਾ, ਮੈਂ ਕਿਹਾ ਪਾਈਪ ਪਾਣੀ ਵਾਲਾ ਹੋਏ ਨਾ, ਅਤੇ ਜਿੱਥੋਂ ਉਹਨੂੰ ਮਰੋੜਾ ਆ ਜਾਂਦਾ ਨਾ,
ਪਿੱਛੋਂ ਵੀ ਲੈ ਜਾਂਦਾ, ਪਿੱਛੋਂ ਵੀ ਲੈ ਜਾਂਦਾ ਤੇ ਅੱਗੋਂ ਵੀ ਨਹੀਂ ਜਾਂਦਾ, ਅੱਗੋਂ ਪਾਣੀ ਵੀ ਉੱਥੇ ਨਹੀਂ ਜਾਂਦਾ, ਤੇਰੀ ਸਪਲਾਈ ਗਲਤ ਸੀ। ਬਿਲਕੁਲ ਸਹੀ ਕਿਹਾ। ਤੇ ਦੂਸਰੇ ਨੰਬਰ ਤੇ ਮੈਂ ਜਿਹੜੇ ਤੁਹਾਡੇ ਵਾਲਦ ਸਾਹਿਬ ਦੀਆਂ ਤਸਵੀਰਾਂ ਨਾ ਆਪਣੇ ਮੋਬਾਈਲ ਤੇ ਵੀ ਡਿਲੀਟ ਕਰ ਦਿਓ, ਆਪਣੇ ਕਮਰੇ 'ਚ ਵੀ ਕੱਢ ਦਿਓ, ਇੱਕ ਡਰਾਇੰਗ ਰੂਮ 'ਚ ਲਾ ਦਿਓ। ਠੀਕ ਹੈ। ਮੈਂ ਕਿਹਾ ਕਿੱਥੇ ਲਿਖਿਆ ਤੁਸੀਂ ਜਾਣ ਵਾਲਿਆਂ ਨੂੰ ਰੋ ਰੋ, ਆਪਣੀ ਜ਼ਿੰਦਗੀ ਬੱਚਿਆਂ ਦੀ ਜ਼ਿੰਦਗੀ ਤੁਸੀਂ ਤਬਾਹ ਕਰ ਦਿੱਤੀ ਹੈ ਪੜ੍ਹ ਕੇ। ਠੀਕ ਹੈ। ਸਰ ਇੰਨਾ ਸ਼ੁਕਰਗੁਜ਼ਾਰ ਹੈ ਬੰਦਾ। ਅੱਛਾ। ਇੰਨਾ ਸ਼ੁਕਰ ਉਹਨੇ ਕਿ ਮੈਂ ਤੇ ਰੋਜ਼ ਦੀਆਂ ਲੱਪ ਲੱਪ ਗੋਲੀਆਂ ਖਾਂਦਾ। ਠੀਕ ਹੈ। ਮੈਂ ਤੁਹਾਨੂੰ ਮਿਲਾਉਣਾ ਚਾਹੁੰਦਾ ਹੋਰ ਨਾਲ। ਅੱਛਾ। ਸਰ ਇਹ ਜਿਹੜੇ ਕੰਮ ਨੇ ਨਾ, ਆਬਾਦਤਾਂ ਠੀਕ ਨੇ, ਹਰ ਚੀਜ਼ ਆਪਣੀ ਜ਼ਾਤ ਵਾਸਤੇ, ਲੋਕਾਂ ਨੂੰ ਆਸਾਨੀਆਂ ਦਿਓ, ਲੋਕਾਂ ਨੂੰ ਖੁਸ਼ ਰੱਖੋ, ਲੋਕਾਂ ਨੂੰ ਖੁਸ਼ ਰੱਖੋ, ਤੇ ਲੋਕਾਂ ਆਪਣੇ ਜਿਹੜੇ ਨਾ ਇਹ ਮਸਾਇਲ ਆਪ ਘਿਰੇ ਨੇ। ਬਿਲਕੁਲ ਠੀਕ। ਹਰ ਬੱਚਾ ਬੱਚਾ ਡਾਕਟਰ ਬਣ ਜੇ ਜੀ, ਇਹ ਕੱਲ੍ਹ ਵੀ ਫੇਸਬੁੱਕ 'ਤੇ ਆਇਆ ਸੀ, ਮੈਂ ਕਿਹਾ ਡਾਕਟਰ ਇੰਜੀਨੀਅਰ ਦੀ ਸੂਈ ਜਿਹੜੀ ਤੁਹਾਡੇ ਜ਼ਿਹਨ 'ਚ ਅਟਕੀ ਹੈ ਨਾ, ਖੁਦਕੁਸ਼ੀਆਂ ਵੱਲ ਬੱਚਿਆਂ ਨੂੰ ਲੈ ਕੇ ਆਉਣ ਡਈ। ਬਿਲਕੁਲ ਸਹੀ ਹੈ। ਸਰ ਮੈਂ ਡਾਕਟਰ ਇੰਜੀਨੀਅਰ ਨਹੀਂ ਬਣੀ, ਮੈਂ ਕਮਾਈ ਨਹੀਂ ਕਰਦੀ, ਬੜੇ ਅੱਛੇ ਮੈਂ ਉਹਦੇ 'ਤੇ ਬੈਠੀ ਹਾਂ, ਇਹ ਮੈਂ ਦੋ ਕਿਤਾਬਾਂ ਲਿਖੀਆਂ ਲਿਖੀਆਂ, ਇਹਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ ਜੋ ਹੈ ਉਹਦਾ। ਅਸੀਂ ਜੋ ਨਹੀਂ ਹੁੰਦਾ ਨਾ ਉਹਦਾ ਗਮ ਕਰ ਰਹੇ ਹਾਂ, ਜੋ ਹੁੰਦਾ ਹੈ ਉਹਦਾ ਸ਼ੁਕਰ ਅਦਾ ਨਹੀਂ ਕਰਦੇ, ਉਹਦਾ ਮਜ਼ਾ ਹੀ ਨਹੀਂ ਲੈਂਦੇ, ਜਿਹੜੇ ਜੇਬ 'ਚ ਪੈਸੇ ਨੇ ਉਹਨਾਂ ਪੈਸਿਆਂ ਦਾ ਇੰਜੋਏ ਨਹੀਂ ਕਰਦੇ, ਜੋ ਮਾਲਕ ਨੇ ਨਿਮਤ ਦਿੱਤੀ ਹੁੰਦੀ ਹੈ ਉਸ ਨਿਮਤ ਦਾ ਨਾ ਸ਼ੁਕਰ ਅਦਾ ਕਰਨੇ ਆ ਨਾ ਉਹਦਾ ਮਜ਼ਾ ਲੈਂਦੇ ਹਾਂ, ਅਤੇ ਜਿਹੜਾ ਨਹੀਂ ਹੁੰਦਾ ਨਾ ਉਹਦੇ ਲਈ ਅਸੀਂ ਪਰੇਸ਼ਾਨ। ਮੈਂ ਬੀਬੀਆਂ ਨੂੰ ਕਹਿੰਦੀ ਹਾਂ ਦੋ ਗਮਲੇ ਲਾ ਕੇ, ਇੱਕ 'ਚ ਪੁਦੀਨਾ ਲਾ ਲਓ, ਇੱਕ 'ਚ ਧਨੀਆ ਲਾ ਲਓ, ਇੱਕ 'ਚ ਫੁੱਲ ਲਾ ਲਓ, ਸਿਰੇ ਪਾਣੀ ਦਿਓ, ਠੀਕ ਹੈ, ਅਤੇ ਤੁਸੀਂ ਹਰ ਵੇਲੇ ਰੋਂਦੀਆਂ ਰਹਿੰਦੀਆਂ 20,000 ਦੇ ਸੂਟ ਪਾ ਕੇ ਵੀ, ਬਿਲਕੁਲ 10-10,000 ਦੇ ਸੂਟ ਪਾ ਕੇ, ਸਰ ਜਿੰਨੇ ਕੱਪੜੇ ਵੱਧ ਨੇ ਤੁਸੀਂ ਕਿਤੇ ਤੁਰਨਾ ਹੋ ਜਾਂਦੀ ਨੇ, ਇੱਕ ਅੱਖ ਨੇ। ਅੱਛਾ ਜੀ, ਅਸੀਂ ਹੁਣ ਤੁਹਾਡੇ ਕੋਲ ਕਰੋਨਾ ਤੇ ਨਜ਼ਮ ਸੁਣਨੇ ਆ ਤੇ ਫਿਰ ਇਜਾਜ਼ਤ। ਸਰ ਇਹ ਵੀ ਬੜੀ ਆਈ ਸੀ ਫਰਮਾਇਸ਼ ਆਈ ਸੀ ਕਿ ਲਿਖੋ ਕੁਝ ਕਰੋਨਾ ਤੇ। ਠੀਕ ਹੈ ਜੀ। ਕਰੋਨਾ ਤੇ ਵੇਖ, ਇਹ ਵੀ ਖੁਸ਼ ਕਰਨ ਵਾਸਤੇ ਲਿਖੀ ਹੈ ਤੇ ਟੈਨਸ਼ਨ ਨੂੰ ਖਤਮ ਕਰਨ ਵਾਸਤੇ। ਪਿਛਲੇ ਦਿਨਾਂ ਕਰੋਨਾ ਸ਼ੁਰੂ ਹੋਇਆ ਤੇ ਘਰਾਂ 'ਚ ਲੜਾਈਆਂ ਸ਼ੁਰੂ ਹੋ ਗਈਆਂ। ਬਿਲਕੁਲ। ਮੇਰਾ ਬੇਟਾ ਇੰਗਲੈਂਡ 'ਚ ਚਾਰਟਰਡ ਅਕਾਊਂਟੈਂਟ ਹੈ, ਉਹਨੇ ਵੀ ਕਿਹਾ ਕਿ ਉੱਧਰ ਬੜੀ ਲੜਾਈ ਪਈ ਹੈ, ਆਵਾਜ਼ਾਂ ਹੁੰਦੀਆਂ, ਮਾਰਕੀਟ ਆਈ ਦੀਆਂ ਹੁੰਦੀਆਂ, ਠੀਕ ਹੈ, ਕਿਉਂਕਿ 24 ਘੰਟੇ ਘਰ 'ਚ ਰਹਿੰਦੇ, ਘਰ ਰਹਿੰਦੇ ਨੇ, ਨਾਲੇ ਸਾਡਾ ਜਿਹੜਾ ਕਲਚਰ ਹੈ ਨਾ ਉਹ ਤੇ ਅੱਲਾ ਦੇ ਫਜ਼ਲ ਨਾਲ ਤੁਸੀਂ ਪਾਣੀ ਨਹੀਂ ਨਾ ਗਲਾਸ 'ਚ ਪਾ ਕੇ ਪੀ, ਉਹ ਭਾਵੇਂ ਅਸੀਂ ਸਰਵਿਸ ਵੀ ਕਰਾਂਗੇ, ਅਸਾਂ ਹੀ ਜਾ ਕੇ ਤੁਹਾਨੂੰ ਪਾ ਕੇ ਦੇ। ਬਿਲਕੁਲ ਸਹੀ ਹੈ, ਠੀਕ ਹੈ, ਲੇਕਿਨ ਸਹੀ ਨਹੀਂ ਜੇ ਹੈ, ਇਹ ਗਲਤ ਗੱਲ ਹੈ, ਗਲਤ ਗੱਲ ਹੈ ਨਾ। ਹਾਂਜੀ। ਤੇ ਉਹ ਫਿਰ ਬਾਅਦ ਨੇ ਕਿਹਾ ਤੇ ਬੰਦੇ ਵੀ ਘਰ ਸਨ ਸਾਰੇ, ਲੇਕਿਨ ਇਹ ਵੇਖ ਕੇ ਹਾਲ ਕੋਈ ਨਹੀਂ ਸੀ। ਅੱਛਾ, ਠੀਕ ਹੈ। ਮੈਂ ਕਿਹਾ ਲਿਖਿਆ ਹੈ ਬੇਗਮ ਵਿਚਾਰੀ ਜਾ ਕੇ ਤੇ ਆਉਂਦੀ ਹੈ, ਗੌਰਮੈਂਟ ਨੇ ਵੀ ਕਿਹਾ ਜੀ ਹੱਥ ਬਟਾਓ ਨਾਲ ਘਰਾਂ ਦੇ ਵਿੱਚ, ਵਿਹਲੇ ਹੀ ਨਾ ਖਾਓ, ਬੇਗਮ ਜਾ ਕੇ ਆਉਂਦੀ ਹੈ, ਮੈਂ ਕਿਹਾ ਹਾਲੇ ਉੱਠੇ ਨਹੀਂ, ਹੁਣ ਉੱਠੋ ਜੀ। ਅੱਛਾ। ਸਾਵਰਾਂ ਜਵਾ ਕੇ ਆਉਂਦੀ ਹੈ, ਮੈਂ ਕਿਹਾ ਜੀ ਹਜੇ ਉੱਠੇ ਨਹੀਂ, ਉੱਠੋ ਜੀ, ਉੱਠੋ ਜੀ, ਕਿਉਂਕਿ ਸੁੱਤੇ ਰਹਿੰਦੇ ਨੇ, ਠੀਕ ਹੈ, ਖਾਣਾ ਤਿੰਨੇ ਟਾਈਮ ਹੀ, ਕੱਪੜੇ ਵੀ ਪਾਉਣੇ ਨੇ, ਅਤੇ ਲੜਾਈ ਉਸ ਤੋਂ ਵੱਧ ਕਰਨੀ, ਠੀਕ। ਇਹ ਉਹਨਾਂ ਮੈਂ ਕਿਹਾ ਹਾਲੇ ਉੱਠੇ ਨਹੀਂ, ਹੁਣ ਉੱਠੋ ਜੀ, ਇਸ ਲੇਫ ਨੂੰ ਪਰਾਂ ਸੁੱਟੋ ਜੀ, ਠੀਕ। ਮੈਨੂੰ ਖਾਲੀ ਦੇਖਦਾ ਵਿਹੜਾ ਜੀ, ਕੁਝ ਹੱਥ ਵੰਡਾਓ ਮੇਰਾ ਜੀ। ਸਰ ਬੜੇ ਪਿਆਰ ਮੁਹੱਬਤ ਨਾਲ ਕਿਹਾ, ਭਾਵੇਂ ਉਹ ਵਿਹਲਾ ਹੀ ਹੈ ਘਰ ਹੈ, ਲੇਕਿਨ ਉਹ ਮਰਦ ਹਜ਼ਰਾਤ ਨੇ, ਠੀਕ ਹੈ ਨਾ। ਬਿਲਕੁਲ ਸਹੀ ਹੈ, ਸਾਡਾ ਕਲਚਰ ਹੈ ਨਾ, ਠੀਕ ਹੈ। ਮੈਨੂੰ ਖਾਲੀ ਦੇਖਦਾ ਵਿਹੜਾ ਜੀ, ਕੁਝ ਹੱਥ ਵੰਡਾਓ ਮੇਰਾ ਜੀ, ਨਾ ਘਰ ਵਿੱਚ ਮੇਰਾ ਜੀ ਲੱਗਦਾ, ਮੈਨੂੰ ਘਰ ਦੇ ਖੋਰੇ ਕੀ ਲੱਗਦਾ। ਸਰ ਪਿਆਰ ਮੁਹੱਬਤ ਨਾਲ ਵਿਚਾਰੀ ਆਉਂਦੀ ਹੈ, ਆਉਂਦੀ ਹੈ ਨਾ, ਇਹ ਲੋਕਾਂ ਨੂੰ ਖੁਸ਼ ਕੀਤਾ ਕਰੋਨਾ ਦੇ ਵਿੱਚ ਵੀ ਲਿਖਿਆ, ਨਜ਼ਮ ਆ ਰਹੀ ਸਮਝ ਤੁਹਾਡੀ, ਤੁਸੀਂ ਠੀਕ ਹੈ। ਸਭ ਮਾਰੇ ਦੋ ਤਿੰਨ ਪਾਸੇ ਸੀ, ਕੂਵੇ ਹੋ ਕੇ ਥੋੜੇ ਕਵਾਸੇ ਸੀ। ਅੱਛਾ ਜੀ। ਅੱਜ ਸਿਹਤ ਮੇਰੀ ਕੁਝ ਮੱਠੀ ਏ, ਕੁਝ ਘੁੱਟੀ ਏ, ਕੁਝ ਵੱਟੀ ਏ, ਸਰ ਤਰਲੇ ਲੈਣ ਲੱਗਾ। ਹਾਂ ਠੀਕ, ਤੇ ਲੈਣ ਨਹੀਂ ਦੇਣੇ, ਕਿਉਂਕਿ ਗੌਰਮੈਂਟ ਆਉਂਦੀ ਨਹੀਂ ਲੈਣ ਦੇਣੇ ਤਰਲੇ, ਹੁਣ ਇਹਨਾਂ ਕੋਲ ਕੰਮ ਕਰਾਓ, ਠੀਕ ਹੈ ਜੀ। ਆਂਦਾ ਹੋਈ ਪਾਲੇ ਦੇ ਨਾਲ ਇਕੱਠੀ ਏ, ਜੁੱਸਾ ਹੁਣ ਤੇ ਹੋਇਆ ਮੱਟੀ ਏ, ਲਾਚਾਰੀ ਬਿਸਰ ਤਰਲੇ ਮਾਰੀ ਜਾਣਦੇ ਆ। ਹੋਈ ਪਾਲੇ ਦੇ ਨਾਲ ਇਕੱਠੀ ਏ, ਜੁੱਸਾ ਹੁਣ ਤੇ ਹੋਇਆ ਮੱਟੀ ਏ, ਲਾਚਾਰੀ ਬੇਕਰਾਰੀ ਲੱਗੇ ਮਨ ਵਿੱਚ ਆਵਾਜ਼ ਆ ਰਹੀ ਏ, ਆਉਂਦਾ ਅੱਖਾਂ ਗਏ ਹਨੇਰਾ ਵੇ, ਥੋੜਾ ਸਿਰ ਚ ਕਰਾਉਂਦਾ ਮੇਰਾ। ਕੋਈ ਬਿਮਾਰੀ ਨਹੀਂ ਜਿਹੜੀ ਉਹਨੂੰ ਨਹੀਂ ਲੱਗੀ ਹੋ। ਅੱਛਾ, ਠੀਕ ਹੈ, ਸਾਰੀਆਂ ਲੱਗ ਗਈਆਂ। ਕੁਝ ਮੂਡ ਵੀ ਅੱਜ ਖਰਾਬ ਲੱਗੇ, ਮੈਨੂੰ ਹਿਲਨਾ ਜਜ਼ਾਬ ਲੱਗੇ। ਅੱਛਾ, ਠੀਕ ਹੈ। ਬੇਗਮ ਆਂਦੀ ਏ, ਕੁਝ ਦੱਸੋ ਤੇ ਸੀ ਕਿਉਂ ਹੋਇਆ, ਕਿਤੇ ਬਹੁਤਾ ਤੇ ਨਹੀਂ ਸੌਂ ਹੋਇਆ। ਸਰ ਜੀ ਜ਼ਰਾ ਜ਼ਿਆਦਾ ਸੌਂ ਲਈਏ, ਫਿਰ ਸਿਰ ਨੂੰ ਉਹ ਜਿਹੜੀ ਉਹਦੇ ਸਿਰ ਨੂੰ ਚੱਕਰ ਸ਼ਕਰ ਹੁੰਦੇ, ਵਿਚਾਰੀ ਨੇ ਪੁੱਛਿਆ, ਬੰਦਾ ਅੱਕ ਜਾਂਦਾ ਨਾ ਜੀ, ਵਿਚਾਰੀ ਨੇ ਪੁੱਛਿਆ। ਹਾਂ ਆਂਦੀ ਏ, ਕੋਈ ਦੱਸੋ ਤੇ ਸੀ ਕਿਉਂ ਹੋਇਆ, ਕਿਤੇ ਬਹੁਤਾ ਤੇ ਨਹੀਂ ਸੌਂ ਹੋਇਆ। ਖਾਵਾਂ ਦਾ ਆਂਦਾ, ਤੈਨੂੰ ਦੱਸ ਦੇਣਾ ਜੋ ਹੋਇਆ, ਮੇਰਾ ਬਲੱਡ ਪ੍ਰੈਸ਼ਰ ਲੋਅ ਹੋਇਆ। ਅੱਛਾ, ਠੀਕ। ਬੇਗਮ ਆਂਦੀ ਏ, ਤੁਹਾਨੂੰ ਜੋ ਹੋਇਆ ਸਾਨੂੰ ਸੋ ਹੋਇਆ, ਸਾਡਾ ਹਾਈ ਹੋਇਆ ਤੁਹਾਡਾ ਲੋਅ ਹੋਇਆ, ਪਹਿਲਾਂ ਇੱਕ ਨੂੰ ਸੀ ਹੁਣ ਦੋ ਹੋਇਆ, ਜੋ ਚਾਹੀਦਾ ਨਹੀਂ ਸੀ ਉਹ ਹੋਇਆ, ਭਾਵੇਂ ਇੱਕ ਹੋਇਆ ਜਾਂ ਦੋ ਹੋਇਆ, ਜੇ ਹੋਣ ਦੇ ਜੋ ਵੀ ਜੋ ਹੋਇਆ। ਅੱਛਾ, ਠੀਕ ਹੈ। ਆਂਦੀ ਏ, ਖਾਵਾਂ ਦਾ ਲੱਗੇ ਸੁਸਤੀ ਤੇ ਬੇਚੈਨੀ ਏ, ਦੱਸ ਮੈਨੂੰ ਤੂੰ ਕੀ ਕਹਿੰਦੀ ਏ। ਅੱਛਾ, ਆਂਦੀ ਏ, ਮੈਨੂੰ ਸਮਝ ਲੱਗੀ ਤੇਰੀ ਸਾਰੀ ਏ, ਤੁਹਾਡੀ ਸਿਹਤ ਕਿਉਂ ਅੱਜ ਵਿਚਾਰੀ ਏ। ਅੱਛਾ,
मैं बुझ ली तेरी बीमारी है केड़ी मेरी समझो भारी है ताड़ी जान नहीं एवं छुट सकती है फर्ज ताड़ा सरकारी है ते नाले मैं क्या ताड़ी अज भांडे धोन की बारी है। ठीक बहुत अच्छे तारा जी बहुत ही खूबसूरत तुसीं शायरी सुनाई सानू तारा जी की शायरी च वाकयाती शायरी और जिवें इन्होंने दस्सिया कि मैं हर मूवमेंट नूं हर वाक्य नूं जिहड़ा ना वो अपनी शायरी का हिस्सा बना लैनी आ और आप ही बन जांदा आप ही बन जांदा और आमद की शायरी है। बहुत शुक्रिया तशरीफ लियाए बड़िया सोहनिया गल्लां कीतियां तुसीं यकीन जाणो बड़ा मज़ा आया गल्लां सुन के और बड़ा अच्छा लगा है जेडे सानू लाइव वेख रहे ने उन्होंने भी बड़ा अच्छा लगा शुक्रिया सर मेरे वल मैं उन्होंने शुक्रिया अदा कर दियो मैं इन्हां नूं भी शुक्रिया जी बल्कि तुसी अपने खुद ही शुक्रिया अदा कर दियो अपने सुनने वालों का बहुत बहुत शुक्रिया तुसी मैनूं सुनिया इस तों 8 साल पहला मेरी किताब आई सी उदों मुखो खाली होई सी ते इन्हां मैनूं दावत दित्ती है बहुत मेरी इज्जत कीती है मेरा माण वधाया ते इह इन्हां दी जिहड़ी फीडबैक है मैनूं बहुत अगे लैके जाएगी एक सर मेरा जिहड़ा हुंदा ना अमल दा सिलसिला वो फीडबैक ना बहुत हुंदा नहीं जी फीडबैक तो हुण तुहानूं इन्ना कु मिल जाणा कि तुसीं दो किताबां लिख लैणियां सर शुक्रिया सर अद्धी ते होर लिखी मेरे पिंड दी जू ते होर लिखी पई अद्धी जू वाली ते तुहाडी लिखी पई ओह किताब पूरी अलग बन जाणी ओह सदा हो जाएगी अलग ते सलामत रहो इसे तरह शायरी करदे रहो इसे तरह लोगों नूं जिहड़ियां ने ओह भले दीआं गल्लां दसदे रहो और लोकी अपनी जिंदगी सर मैं लोगों ने पैगाम दांगी कि यह जिहड़ा उन्हां इन्ना खर्चा करदे ने हुंदे ने बीमार हुंदे ने टेंशन चाप भी ने घरदिआं नूं बच्चिआं नूं रिश्तेदारां नूं पाया ने ये मुफ्त हल ने इहदे इहदे मुफ्त हल ने थोड़े नूं बहुता जाणो सब तों पहलां अपनी सेहत नूं तरजीह दिओ तुसीं ठीक होवोगे ते सेहत तुहाडी जिहड़ियां तुसां टेंशनां पालीआं ना उहनां दे ज़रिए नहीं जी लभणी अपनी खुराक बेहतर करो अज भी जो करोना दे विच भी जिन्हां दी खुराक बेहतर सी इम्यून सिस्टम बेहतर सी ओह बड़ी हद तक बचे रहे सरवाइव कीता उन्होंने ठीक है ते मेरा तुहानूं इह पैगाम है सादगी अपनाओ ठीक है ना जिहड़ा ना एक टाइम दी खा के ते दूसरे टाइम दी ठीक है इंसानी जिहड़ी अकल इह काम करदी है लेकिन इन्ना भी फिक्र ना करो कि तुसीं हर चीज़ नूं इक घड़े च पाउण वाली गल है खुशियां वंडो अपने हमसाए लागे चागे जेडे ने उन्हां नूं वेखो सब तो वड्डा ते वंड के खाओ वंड के खाओ सर मेरे को भी एक सी के ओदे टाइम नूं खत्म हो गया बहुत शुक्रिया जी तुसी सलामत रहो और सर बहुत बहुत शुक्रिया दे वास्ते रहो और असी तुहाडा स्नेहा जिहड़ा लोकां तक पहुंच चुक्या है ठीक है लोकी उहनूं यकीनन उते अमल करनगे और अगर असी वाकई इस स्नेह ते इसे तरह अमल करिए ते सानूं यकीन इतमीनान भी मिलेगा खुशी भी मिलेगी जिउंदे वास्ते रहो दूजियां दा ख्याल रखो अपने आल दुआल आंढ गुआंढ सज्जे खब्बे सब मित्रां दा ख्याल रखो उन्हां नाल प्यार करो बहुत शुक्रिया दे नाल ही असीं इजाजत लैंदे हां लै भई यार हवाले रब दे मिले चार दिनां दे उस दिन ईद मुबारक हो सी जिस दिन फिर मिलांगे रब रखा ते अल्लाह बेली।